जी बिस्मिल्लाह रहमान रहीम। मित्रां दी मजवाणी खातर लहू दिले दा छाणी दा कढ़ कलेजा कीतम बैरे सोभी लायक नाहीं तेरे होर तौफीक नहीं कुछ मेरे पियो कटोरा पाणी दा मित्रां दी मजवाणी खातर लहू दिले दा छाणी दा तू ही ताना तू ही बीना तू ही ताण नताणी दा मित्रां दी मजवाणी खातर लहू दिले दा छाणी दा मित्रां दी मजवाणी च पंजाब इंस्टीट्यूट ऑफ लैंग्वेज आर्ट एंड कल्चर पिलाक लोक स्टूडियो तो तुहानू सारयां नू जी आयां नू आखदा है। और अज साडे लोक स्टूडियो दे स्टूडियो विच मौजूद ने बड़े ही एक पक्के और खूबसूरत शायर, बहुत अच्छा शेर कहने वाले और बड़े ही खूबसूरत अपना उन्हां दा अंदाज है शायरी दे विच। मेरी मुराद एहसान राणा हुरां तों है। बहुत सारिया उन्होंने शायरी दिया किताबा छप चुकिया ने। हुणे ही उन्होंने उत्ते एक बड़ा ही वड्डा नामी रिसाला जिहड़ा है लेख उहदा नंबर छपया है, लेख नंबर छपया है। उहदे च पंजाब दे बड़े ही गुणी और जिहड़े ज्ञानी लिखारी ने उन्हां सारिया ने 35 तिखारियां ने उन्हां दे बारे च आर्टिकल और मजमून लिखे ने। और ये बड़ा वड्डा ट्रिब्यूट हुंदा है किसे अदीब नू, किसे राइटर नू, किसे लिखारी नू कि उहदे उत्ते इन्ना कम होवे और सारे अपनी लिखत नाल उहदे कम नू मनन सलाण। और ये सलाणा किसे भी राइटर या लिखारी दी जिंदगी च होवे ते बहुत वड्डी गल हुंदी है। और ये उसे ही एक ट्रिब्यूट की कड़ी है कि असी एहसान राणा साहब नूं पिलाक वल्लों ट्रिब्यूट दे रहे हैं अज दी शाम दी शकल च कि इस शाम दे विच उन्हां नाल असी उन्हां दी शायरी सुणांगे। उन्हां दी शायरी गाण लई साडे कोल बहुत वड्डे गुलकार भी ने और इस वेले मौसीकार भी ने क्योंकि उन्हां दी कंपोज कीती हुई चीज़ां ने। आसफ जावेद मेहदी एक बड़ा वड्डा नाम है भी और मेहदी हसन साहब दे शागिर्द ने और बहुत सारिया फिल्मों च इन्हां दे गीत ने। टीवी रेडियो ते बहुत सारा इन्हां दे क्रेडिट कम हैगा है। इस वेले भी साडे कोल मौजूद ने और उन्हां दे नाल संगत ते तबला नवाज भी मौजूद ने और कीबोर्ड ते भी साडे दोस्त मौजूद ने जिन्हां दा तारुफ आसफ साहब करा देणगे जदों असीं आसफ साहब कोल जावांगे। एहसान राणा साहब नूं असीं जी आयां नूं आखने। राणा साहब जी आयां नूं जी। शुक्रिया मेहरबानी। की हाल है तुहाडा? सेहत कैसी पहले ते दुआवां। और कैसा लग रहा तुहानूं इत्थे आ के? अज मेरी हौसला भी लग रही है। बहुत सारे गले शिकवे दूर हो गए ने। साडा मुल्क है पाकिस्तान, मेरा भी तो है। चलो थोड़ी मेहरबानी सानू उहदे वास्ते रहो जी, तुहाडा ही है सारा कुछ। और दूसरा ये है कि शायरी दियां किन्नियां हुण तक किताबां छप चुकियां? मेरियां दो उर्दू दियां किताबां ने जी जी, करदे शजर, रक्से बहार। रक्से बहार ते और चार पंजाबी दियां ने। अच्छा जी। पहली किताब टूटे वंगां दे। अच्छा जी। 76 विच आई सी जी जी। दिल दे वेड़े अंदर धुखदा अंबर तेरियां यादां दा। अच्छा। सोच दी पिपली हेठां खिलरे टूटे तेरियां वंगां दे। वाह जी वाह। तो उसे शेर तो क्योंकि गुड्डी चढ़ गई शेर दी ते ए सोच दी पिपली हेठां डिगे ने टूटे वंगां दे या वैसे भी डिगे ने? नहीं, उहदी वजह है कि मैं हमेशा शाह हुसैन दी शायरी या होर उहनां शायरां तों मुतासर होया जी जी, जिहनां तखलीकी सलाहियतां ने नाल ना अपना एक अलामती जी तलमीहाती जिहड़ा जहान है वह पहले तखलीक किया। बिल्कुल सही। और उन्होंने असबूब जिहड़ा ना फिर वह जिंदा रहा। यो वजह कि शायरी जिन्हें भी तरक्की रिमोड करेगी तो जिन्हें जिन्हें लोगों ने अलामत दे विच अपना खून पसीना किया वो थानू जिंदा नजर आने, बाकी जड़े ने वो कोलू रटगे हो। यानी अलामत की रीत जी तुसी क्लासीकल जे साडे सूफी शायर ने उन्होंने ली? नहीं, ऐसा नहीं है। हर शख्स ने अपना किरदार अदा किया है जी। मैं सूफिया इस लिहाज न बहुत उन्हें तजीम करदा कि उन्होंने दे अपने मुआशरे की सुधार वास्ते जड़ा ने एक यूनिवर्सिटी ते कॉलेज दरसो तदरीस का काम किया है और बड़े पंध ना अपने घर बार छड़ के देश परदेश आए ते उस वेले दा तकाजा इहो ही सी कि वह मुआशरे नूं जिहड़ा हिरस हवस तों दूर रखन। उस वगैरह तकाजियां ने उन्होंने मुआशरे नूं तैयार किया ते उस तों बाद फिर ऐसा होया कि डिकलाइन दा शिकार हुंदे गया मुआशरा तो खानकाई निज़ाम च भी कुछ खराबियां पैदा हो गई। ठीक है। ते इस वास्ते फिर मैं ना थोड़ा जिहा अपना जिहड़ा मुतालियाती चाह जी वह भी देखी, मैक्सिम गोरखी या होर रशियन दे इंग्लैंड दे भी, तो मैनूं ना उन्हां च भी बड़ा निगते नज़र आया कोई भी इंसानियत की जी है ना गल करते हैं तो एक दूसरे के करीब लिया किसी की अजारादारी नहीं है। ठीक है, बिल्कुल ठीक। तो शायरी का तुम शो बचपन तो ही लिख रहे हो या कदों
ਜ਼ਿੰਦਗੀ 'ਚ ਕਿਹੜਾ ਐਸਾ ਮੋੜ ਆਇਆ ਕਿ ਤੁਸੀਂ ਸ਼ੇਅਰ ਕਰਨਾ? ਇਹ ਸਵਾਲ ਤੁਸੀਂ ਬੜੀ ਆਸਾਨੀ ਨਾਲ ਕੀਤਾ ਤੇ ਮੈਂ ਮੇਰੇ ਵਾਸਤੇ ਮੈਂ ਸਮਝਦਾ ਮੈਨੂੰ ਇਹ ਨਹੀਂ ਪਤਾ ਕਿ ਮੇਰੀ ਅੱਖਾਂ ਮੈਂ ਕਿਉਂ ਮਤਲਬ ਪਰਕਾਂ ਕਿਉਂ ਝਪਕਦਾ, ਮੇਰਾ ਦਿਲ ਕਿਉਂ ਧੜਕਦਾ, ਜਾਂ ਜਦੋਂ ਮੈਂ ਬੀ ਕਣਕ ਦਾ ਖਿਲਾਰ ਦਾ ਦੇਖਦਾ ਤੇ ਉਸ ਤੋਂ ਬਾਅਦ ਫਸਲਾਂ ਕਿਵੇਂ ਲੈ ਲਹਾਉਂਦੀਆਂ ਨੇ ਤੇ ਉਹ ਮਤਲਬ ਇਸ ਤਰ੍ਹਾਂ ਹੁੰਦਾ ਫਿਰ ਜਿਸ ਵੇਲੇ ਉਹ ਸਾਰਾ ਫਸਲਾਂ ਕੋਈ ਹੋਰ ਸਮੇਟ ਲੈਂਦਾ ਜਾਂ ਮੇਰੀ ਤਵੱਕਵਾਤ ਖਾਹਿਸ਼ਾਤ ਬਿਲਕੁਲ ਮੁਖਤਲਿਫ ਹੁੰਦੀਆਂ, ਜਾਂ ਉੱਥੇ ਜਹਾਲਤ ਜਿਹੜੀ ਹੈ ਉਹ ਝੂੰਮਰ ਪਾਉਂਦੀ ਹੈ, ਜਾਂ ਬੱਦਲ ਗੱਜਦੇ ਨੇ, ਚਿੜੀਆਂ ਜਿਹੜੀਆਂ ਮਰ ਮਰ ਕੇ ਡਿੱਗਦੀਆਂ ਨੇ, ਤੇ ਅਸੀਂ ਸਿਰਫ ਮਤਲਬ ਫਲ ਵਰ ਚੁੱਕ ਲੈਂਦੇ ਹਾਂ ਤੇ ਫਿਰ ਦੇਖਦੇ ਰਹਿੰਦੇ ਹਾਂ ਕਿ ਕਰਜ਼ੇ ਦੀ ਨਜ਼ਰ ਹੋ ਗਿਆ ਤੇ ਕਰਜ਼ਾ ਸਾਡੇ ਸਿਰ 'ਤੇ ਇੰਨਾ ਕਿਉਂ ਆਇਆ, ਕਿਹੜਾ ਇਜ਼ਰਾਈਲ ਹੈ ਜਿਹਨੇ ਸਾਡੀਆਂ ਖੁਸ਼ੀਆਂ ਛੀਨ ਲਈਆਂ? ਤੋ ਬਸ ਫਿਰ ਇਸ ਤਰ੍ਹਾਂ ਕਰਕੇ ਨਾ ਫਿਰ ਮੈਂ ਦੇਖਿਆ ਕਿ ਪਹਿਲੇ ਮੈਂ ਲਿਖਦਾ ਰਿਹਾ ਇਸ ਸਾਲ ਦੇ, ਫਿਰ ਮੈਂ ਦੇਖਿਆ ਕਿ ਸਾਰੀ ਕਾਇਨਾਤ ਰਿਧਮ ਦੇ ਵਿੱਚ ਇਹਦੇ 'ਚ ਇੱਕ ਨਿਆਪਨ ਵੀ ਹੋਣਾ ਚਾਹੀਦਾ। ਅਸੀਂ ਮਤਲਬ ਭੁੱਖ ਨੂੰ ਤਾਂ ਕਰਦੇ ਹਾਂ, ਲੇਕਿਨ ਭੁੱਖ ਦਾ ਸਾਡੇ ਕੋਲ ਇੱਕ ਤਹਿਰੀਕ ਦੇਣ ਵਾਸਤੇ ਕੋਈ ਚੀਜ਼ ਨਹੀਂ ਹੈ। ਸਹੀ, ਅਸੀਂ ਬਜਾਇਰ ਕਿ ਕਿਸੇ ਖਾਸ ਨਿਜ਼ਾਮ ਦੇ ਪ੍ਰਚਾਰਕ ਬਣ ਜਾਈਏ ਤੇ ਜਮਾਲੀਆਤੀ ਸਾਰਾ ਜੋ ਸ਼ਾਇਰੀ ਦਾ ਆਪਣਾ ਇਟ ਸੈਲਫ ਜਿਹੜਾ ਮਤਲਬ ਮਾਹੌਲ ਹੈ ਉਸਨੂੰ ਅੱਗੇ ਲੈ ਕੇ ਚੱਲੀਏ। ਤੋ ਫਿਰ ਮੈਨੂੰ ਨਾ ਜਿਹੜੀ ਸ਼ਾਹ ਹੁਸੈਨ ਨੇ ਮੁਤਾਸਰ ਕੀਤਾ ਕਿ ਤਸ਼ਬੀਹ ਸਤਾਰੇ ਦਾ ਮਤਲਬ ਇਹ ਹੁੰਦਾ ਕਿ ਆਦਮੀ ਹੁਸਨਕਾਰੀ ਨਾਲ ਗੱਲ ਕਰੇ, ਨਰਮਾਹਟ ਨਾਲ ਗੱਲ ਕਰੇ ਤੇ ਸ਼ਾਇਰੀ ਪੜ੍ਹਨ ਨਾਲ ਸਮਝੇ ਕਿ ਮੈਂ ਫੁੱਲ ਦੇ ਉੱਤੇ ਜਿਹੜੇ ਨਾ ਮਤਲਬ ਦੇਖ ਰਿਹਾ, ਸੈਰ ਕਰ ਰਿਹਾ, ਇਹ ਨਹੀਂ ਕਿ ਭਾਂਬੜ ਨੂੰ ਹੋਰ ਭਾਂਬੜ ਮਚਾ ਦਈਏ। ਠੀਕ ਹੈ, ਬਿਲਕੁਲ, ਬੜੀ ਅੱਛੀ ਗੱਲ ਹੈ। ਅਤੇ ਗਜ਼ਲ ਲਿਖਣੀ ਸ਼ੁਰੂ ਕੀਤੀ ਪਹਿਲੇ ਜਾਂ ਨਜ਼ਮ ਤੁਸੀਂ ਲਿਖੀ ਹੈ? ਸਭ ਕੁਛ ਲਿਖਦਾ ਰਿਹਾ, ਲੇਕਿਨ ਗਜ਼ਲ ਜਿਹੜਾ ਅੰਗੂਰ ਦੇ ਗੁੱਛੇ ਦੀ ਤਰ੍ਹਾਂ ਸੀ, ਕਿ ਇੱਕ ਸ਼ੇਅਰ ਕਿਹਾ ਅਤੇ ਫਿਰ ਦੂਸਰਾ ਸ਼ੇਅਰ ਜਿਹੜਾ ਉਹ ਨਿਆਪਨ ਆ ਜਾਂਦਾ ਸੀ, ਅਤੇ ਫਿਰ ਜੋ ਕੋਈ ਗਜ਼ਲ ਦੀ ਮੁਖਾਲਫਤ ਬਹੁਤ ਹੋਈ ਅਤੇ ਮੈਂ ਕਿਹਾ ਮੁਖਾਲਫਤ ਦਾ ਮਤਲਬ ਇਹ ਤਾਂ ਨਹੀਂ ਕਿ ਆਦਮੀ ਕਿਸ ਸਨਫ ਨੂੰ ਛੱਡ ਕੇ ਫਿਰ ਉੱਧਰ ਨੂੰ ਹੋ ਜਾਏ, ਅਤੇ ਜਿਹੜੀ ਦਾਖਲੀਅਤ ਹੈ ਨਾ ਅੰਦਰ ਦਾ ਗਮ ਉਹ ਗਜ਼ਲ ਹੀ ਬਿਆਨ ਕਰ ਸਕਦੀ ਹੈ, ਨਜ਼ਮ ਜਿਹੜੀ ਹੈ ਸਾਰੀ ਦੁਨੀਆ ਨੂੰ ਸਮੇਟ ਸਕਦੀ ਹੈ। ਯਾਨੀ ਇੰਝ ਸਮਝ ਲਓ ਕਿ ਜਿਹੜੀ ਜ਼ਮੀਨ ਨਾਲ ਤਾਲੁਕ ਹੋਏ ਗਜ਼ਲ ਦਾ ਜ਼ਿਆਦਾ, ਨਜ਼ਮ ਦਾ ਜਿਹੜਾ ਨਾ ਉਹ ਮਤਲਬ ਮੁਤਾਲਿਆ ਜਾਂ ਦੁਨੀਆ ਦੇ ਖਾਰਜ ਨਾਲ ਜ਼ਿਆਦਾ। ਅੱਛਾ, ਯਾਨੀ ਤੁਹਾਡੇ ਮੁਜਬ ਜਿਹੜਾ ਹੈ ਗਜ਼ਲ ਜਿਹੜੀ ਹੈ ਉਹ ਤੁਹਾਡੀ ਦਾਖਲੀ ਕੈਫੀਅਤ ਨੂੰ ਜ਼ਿਆਦਾ ਬਿਆਨ ਕਰਦੀ ਹੈ, ਔਰ ਨਜ਼ਮ ਜਿਹੜੀ ਹੈ ਉਹ ਖਾਰਜੀ ਜਿਹੜੀ ਸਾਡੀ ਜ਼ਿੰਦਗੀ ਦੇ ਵਾਕਿਆਤ ਨੇ ਉਹਦੇ ਨਾਲ ਰੂਨਮਾ। ਇਹ ਮੈਂ ਇਹ ਨਹੀਂ ਕਹਿੰਦਾ ਜੀ ਜੀ, ਇਹ ਈਰਾਨ ਔਰ ਦੂਸਰੇ ਹਿੰਦੁਸਤਾਨ ਪਾਕਿਸਤਾਨ ਜਿੱਥੇ ਜਾਓਗੇ ਤੁਹਾਨੂੰ ਜਿਹੜੀ ਗਜ਼ਲ ਜਿਹੜੀ ਸਨਫ ਹੈ ਨਾ ਇਹ ਬੜੇ ਹੁਬੜੀਆਂ ਮਾਰਦੀ ਹੋਈ ਨਜ਼ਰ ਆਵੇਗੀ, ਔਰ ਇਹਦੇ ਵਿੱਚ ਉਹੀ ਪਿਆਸ ਤਲਾਸ਼ ਨਜ਼ਰ ਆਏਗੀ ਜਿਹਨੇ ਕਾਇਨਾਤ ਦੇ ਰਿਧਮ ਨੂੰ ਜ਼ਿੰਦਾ ਰੱਖਿਆ ਹੋਇਆ। ਗਜ਼ਲ ਨੇ, ਗਜ਼ਲ ਨੇ ਨਜ਼ਮ ਜਿਹੜੀ ਹੈ ਉਹ ਤੁਹਾਨੂੰ ਨਜ਼ਮ ਦੇ ਹਵਾਲੇ ਨਾਲ ਕੋਈ ਵੀ ਨਜ਼ਮ ਕੋ ਸ਼ਾਇਰ ਦੱਸ ਦਿਓ ਜਿਹੜੇ ਝੰਡੇ ਝੋਲਦੇ ਹੋਣ। ਨਹੀਂ, ਸਾਡੇ ਸੂਫੀਆਂ ਨੇ ਜਿੰਨੀ ਸ਼ਾਇਰੀ ਕੀਤੀ ਹੈ ਉਹ ਜਿਹੜੀ ਨਜ਼ਮ ਦੀਆਂ ਸਾਰੀਆਂ ਸਨਾਫ ਨੇ ਕਾਫੀ ਹੋ ਗਈ, ਜਾਂ ਛੰਦ ਐਪਕ ਵਾਰ ਲੋਕ ਫੋਕ ਮਿਊਜ਼ਿਕ 'ਚ ਆ ਜਾਈਏ ਜਾਂ ਸ਼ਾਇਰੀ 'ਚ ਆ ਜਾਈਏ ਅਤੇ ਉਹ ਵੀ ਸਾਰੀ ਨਜ਼ਮ ਦੀਆਂ ਕਿਸਮਾਂ ਨੇ ਗਿੱਧਾ ਮਾਇਆ, ਉਹ ਇਸ ਵਾਸਤੇ ਉਹ ਵੀ ਪੂਰੀ ਜ਼ਿੰਦਗੀ ਦੀ ਦਾਖਲੀ ਕੈਫੀਅਤਾਂ ਨਾਲ ਗੁੱਝੀ ਹੋਈ ਹੈ? ਨਹੀਂ, ਕੋਈ ਨਹੀਂ ਹੈਗੀ। ਅੱਛਾ, ਹਾਂ ਨਾ ਨਾ ਬਿਲਕੁਲ ਨਹੀਂ ਹੈਗੀ ਉਹ ਇਸ ਵਾਸਤੇ ਕਿ ਇਹ ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਕਹੋ ਕਿ ਮਸਵਾਕ ਜੇ ਵੀ ਰੱਖਣੀ ਚਾਹੀਦੀ ਹੈ ਅਤੇ ਮੈਂ ਕਹਾਂ ਟੁੱਥੇ ਪਹਿਲਾਂ ਦੰਦਾਂ ਦੀ ਸਫਾਈ 'ਤੇ ਮੈਂ ਯਕੀਨ ਰੱਖਦਾ ਅਤੇ ਸੂਫੀਆ ਨੇ ਕੋਈ ਮੇਰੇ ਸਾਰੇ ਅਬਦੁਲ ਆਬਾਦ ਤੱਕ ਦਾ ਠੇਕਾ ਨਹੀਂ ਲਿਆ, ਸਾਡੀ ਵੀ ਜ਼ਿੰਮੇਵਾਰੀ ਕਿ ਅੱਛੀਆਂ ਗੱਲਾਂ ਕਰੀਏ, ਇਨਸਾਨੀਅਤ ਦਰਦ ਨੂੰ ਮਹਿਸੂਸ ਕਰੀਏ ਔਰ ਆਪਣੇ ਅੰਦਾਜ਼ ਨਾਲ ਉਸਨੂੰ ਬਿਆਨ ਕਰੀਏ। ਠੀਕ ਹੈ, ਨਹੀਂ ਕੋਈ ਮੁਨਾਫਕਤ ਹੈਗੀ ਕਿ ਅਸੀਂ ਮਤਲਬ ਕਹੀਏ ਵੀ ਤੁਸੀਂ ਕੰਮ ਕਾਰ ਹੀ ਨਾ ਕਰੋ, ਮਤਲਬ ਕਿਤਾਬਾਂ ਚੁੱਕ ਕੇ ਇੰਨੀਆਂ ਖੂਹ ਸੁੱਟ ਦਿਓ ਜਾਂ ਮਤਲਬ ਇਸ ਤਰ੍ਹਾਂ ਕਰੋ, ਨਹੀਂ, ਯੂਨੀਵਰਸਿਟੀਆਂ ਕਾਲਜ ਇਹ ਆਬਾਦ ਰਹਿਣੇ ਚਾਹੀਦੇ ਨੇ ਔਰ ਜਿਹੜੇ ਨਵੇਂ ਤਕਾਦਰ ਮੁਤਾਬਕ ਸਾਨੂੰ ਅਲੂਮਾ ਫਨੂਨ ਹੋਣਾ ਚਾਹੀਦਾ। ਅਸੀਂ ਜ਼ਰਾਇਤ ਤੱਕ ਪੰਜਾਬੀ ਜ਼ਬਾਨ ਨੂੰ ਕਿਉਂ ਰੱਖੀਏ? ਅਸੀਂ ਇਹਨੂੰ ਮਤਲਬ ਸਕੂਲ ਦੀ ਬਲਾਵੀ ਬਣਾ ਕੇ ਰੱਖਣਾ, ਅਸੀਂ ਇਹਨੂੰ ਪੂਰੀ ਜ਼ਬਾਨ ਜਿਹੜੀ ਸਾਰੀ ਦੁਨੀਆ ਦੇ ਸਾਰੇ ਸ਼ੋਬੇ 'ਚ ਹੋਣੀ ਚਾਹੀਦੇ, ਅਰਿਥਮੈਟਿਕ ਹੋਣਾ ਚਾਹੀਦਾ। ਤੁਹਾਡਾ ਹੈ ਵੀ ਜੀ ਤੁਹਾਡਾ ਇੱਕ ਖਿਆਲ ਔਰ ਸਕੂਲ ਆਫ ਥਾਟ, ਅਸੀਂ ਇਹਦੇ ਨਾਲ ਜਿਹੜਾ ਨਾ ਇਹਦੀ ਕਦਰ ਕਰਦੇ ਹਾਂ ਕਿ ਗਜ਼ਲ ਜਿਹੜੀ ਹੈ ਉਹ ਦਾਖਲੀ ਕੈਫੀਅਤਾਂ ਜਿਹੜੀਆਂ ਨੇ ਸਾਡੇ ਬਾਤਨ ਦੀਆਂ ਉਹਨੂੰ ਬਹੁਤ ਅੱਛੇ ਤਰੀਕੇ ਨਾਲ ਬਿਆਨ ਕਰਦੀ ਹੈ। ਯਕੀਨਨ ਜਿਹੜਾ ਤੁਸੀਂ ਰੈਫਰੈਂਸ ਦਿੱਤਾ ਹੈ ਪਰਸ਼ੀਅਨ ਦਾ ਔਰ ਫਾਰਸੀ ਗਜ਼ਲ ਦਾ, ਉਹਦੇ ਹਾਂ ਐਸੀ ਚੀਜ਼ਾਂ ਮੌਜੂਦ ਨੇ। ਅਸੀਂ ਗਜ਼ਲ ਹੀ ਸੁਣਦੇ ਹਾਂ, ਸਾਡੇ ਕੋਲ ਆਸਫ ਜਵੇਦ ਮਹਿਦੀ ਸਾਹਿਬ ਮੌਜੂਦ ਨੇ।
ਸੋਚਾਂ ਦਾ ਇਜ਼ਹਾਰ ਤੇ ਗਜ਼ਲ ਹੈ ਜੀ, ਤੇ ਇਹੀ ਸੋਚ ਕੇ ਲਿਖੀ ਹੈ ਕਿ ਜਿਹੜੇ ਮੇਰੇ ਜਜ਼ਬਾਤ ਨੇ, ਅਹਿਸਾਸਾਤ ਨੇ, ਉਹਨਾਂ 'ਚ ਇੰਨੀ ਵਸਤ ਅਤੇ ਜਾਮੀਅਤ ਹੋਵੇ ਕਿ ਜਿਹੜਾ ਸੁਣਨ ਵਾਲਾ ਵੀ ਸਮਝੇ ਕਿ ਮੇਰੇ ਦਿਲ ਦੀ ਗੱਲ ਕੀਤੀ। ਬਹੁਤ ਅੱਛੇ। ਅਤੇ ਤੁਸੀਂ ਹੁਣ ਸਾਨੂੰ ਖੁਦ ਵੀ ਕੋਈ ਚੀਜ਼ ਸੁਣਾਓ ਜ਼ਰਾ ਮਾਂ ਬਾਪ ਵਾਸਤੇ ਨਾ ਜੀ। ਜੇ ਕਹੀਏ ਨਾ ਤੁਹਾਨੂੰ ਕਿਹੜਾ ਬੇਟਾ ਬੇਟੀ ਪਸੰਦ, ਜ਼ਰਾ ਮੁਸ਼ਕਲ ਹੋ ਜਾਂਦਾ ਜ਼ਾਹਰ ਹੈ। ਤਾਂ ਹੁਣ ਮੇਰੀ ਚਾਰ ਕਿਤਾਬਾਂ ਨੇ ਤੁਹਾਡੀ ਸੈਕਰੇ ਸਭ ਚੀਜ਼ਾਂ ਫੈਲੀਆਂ ਹੋਈਆਂ ਉਹਨਾਂ 'ਚ ਮੈਂ ਗਲਤ ਜੀ ਪਲੀਜ਼ ਤਵਰਤ ਕੀਤਾ ਹੈ ਜੀ। ਚਿੜੀਆਂ ਦਾ ਏ ਚੰਬਾ ਮੇਰਾ ਦਿਲ ਤਰਸਾਈ ਜਾਂਦਾ, ਚਿੜੀਆਂ ਦਾ ਏ ਚੰਬਾ ਮੇਰਾ ਦਿਲ ਤਰਸਾਈ ਜਾਂਦਾ, ਖਾਲਮ ਖਾਲੀ ਗਲੀਆਂ ਦੇ ਵਿੱਚ ਧੂੜ ਤੁਮਾਈ ਜਾਂਦਾ। ਵਾਹ। ਚਿੜੀਆਂ ਦਾ ਏ ਚੰਬਾ ਮੇਰਾ ਦਿਲ ਤਰਸਾਈ ਜਾਂਦਾ, ਖਾਲਮ ਖਾਲੀ ਗਲੀਆਂ ਅੰਦਰ ਧੂੜ ਤੁਮਾਈ ਜਾਂਦਾ। ਵਾਹ ਜੀ ਵਾਹ। ਸਾਹ ਲੈਣਾ ਤੇ ਯਾਰ ਹਵਾ ਏ ਲੱਸੀ ਰਿੜਕੀ ਹੋਈ, ਸਾਹ ਲੈਣਾ ਤੇ ਯਾਰ ਹਵਾ ਏ ਲੱਸੀ ਰਿੜਕੀ ਹੋਈ, ਗੱਲ ਕਰਾਂ ਤੇ ਬੋਲ ਵੱਲਾ ਹਸ਼ਰ ਉਠਾਈ ਜਾਂਦਾ। ਬਹੁਤ ਅੱਛੇ। ਰਾਤ ਬਰਾਤੇ ਖੁੱਲ੍ਹੇ ਝਾਟੇ ਖਜੀਆਂ ਸੁੱਤੀਆਂ ਹੋਈਆਂ। ਵਾਹ ਵਾਹ ਵਾਹ। ਰਾਤ ਬਰਾਤੇ ਖੁੱਲ੍ਹੇ ਝਾਟੇ ਖਜੀਆਂ ਸੁੱਤੀਆਂ ਹੋਈਆਂ, ਇੱਕ ਮੁਸੱਵਰ ਅਸਮਾਨਾਂ ਤੇ ਸ਼ਹਿਰ ਵਸਾਈ ਜਾਂਦਾ। ਕਿਆ ਬਾਤ ਹੈ, ਬਹੁਤ ਅੱਛੇ ਬਹੁਤ ਅੱਛੇ। ਇੱਕ ਮੁਸੱਵਰ ਰਾਤ ਬਰਾਤੇ ਖੁੱਲ੍ਹੇ ਝਾਟੇ ਖਜੀਆਂ ਸੁੱਤੀਆਂ ਹੋਈਆਂ। ਵਾਹ ਜੀ। ਇੱਕ ਮੁਸੱਵਰ ਅਸਮਾਨਾਂ ਤੇ ਸ਼ਹਿਰ ਵਸਾਈ ਜਾਂਦਾ, ਤੋ ਸਜਣਾ ਦੀ ਸਜਣਾਈ ਮੇਰੇ ਸਾਰੇ ਝਾਕੇ ਲਾਏ।
ਸਜਣਾ ਦੀ ਸਜਣਾਈ ਮੇਰੇ ਸਾਰੇ ਝਾਕੇ ਲਾਏ, ਕੌੜੀਆਂ ਵਾਲੇ ਸੱਪਾਂ ਦੇ ਮੈਂ ਹਾਰ ਬਣਾਈ ਜਾਂਦਾ। ਵਾਹ ਜੀ ਵਾਹ। ਸਜਣਾ ਦੀ ਸਜਣਾਈ ਮੇਰੇ ਸਾਰੇ ਝਾਕੇ ਲਾਏ, ਵਾਹ ਵਾਹ, ਕੌੜੀਆਂ ਵਾਲੇ ਸੱਪਾਂ ਦੇ ਮੈਂ ਹਾਰ ਬਣਾਈ ਜਾਂਦਾ। ਹੋਰ ਤੇ ਸ਼ਾਇਰ ਕੁਝ ਨਹੀਂ ਕਹਿੰਦਾ, ਨਫਸਾ ਨਫਸੀ ਅੰਦਰ। ਬਹੁਤ ਅੱਛੇ। ਹੋਰ ਤੇ ਸ਼ਾਇਰ ਕੁਝ ਨਹੀਂ ਕਹਿੰਦਾ, ਨਫਸਾ ਨਫਸੀ ਅੰਦਰ, ਵਾਹ ਵਾਹ, ਬੰਦਿਆਂ ਵਾਂਗੂ ਜੀਵਨ ਦਾ ਅਹਿਸਾਸ ਦਿਲਾਈ ਜਾਂਦਾ। ਬਹੁਤ ਅੱਛੇ, ਬਹੁਤ ਅੱਛੇ। ਹੋਰ ਤੇ ਸ਼ਾਇਰ ਕੁਝ ਨਹੀਂ ਕਹਿੰਦਾ, ਨਫਸਾ ਨਫਸੀ ਅੰਦਰ, ਵਾਹ ਵਾਹ, ਬੰਦਿਆਂ ਵਾਂਗੂ ਜੀਵਨ ਦਾ ਅਹਿਸਾਸ ਦਿਲਾਈ ਜਾਂਦਾ। ਮੈਂ ਇੱਕ ਰੁੱਖ ਨਪੱਤਰਾ ਕਿਸਰਾਂ ਵਿੱਚ ਕਲਾਵੇ ਆਇਆ, ਮੈਂ ਇੱਕ ਰੁੱਖ ਨਪੱਤਰਾ ਕਿਸਰਾਂ ਵਿੱਚ ਕਲਾਵੇ ਆਇਆ, ਧੁੱਪਾਂ ਦੀ ਇੱਕ ਚਾਦਰ ਲੈ ਕੇ ਰਾਹ ਵਿਖਾਈ ਜਾਂਦਾ। ਮੈਂ ਇੱਕ ਰੁੱਖ ਨਪੱਤਰਾ ਕਿਸਰਾਂ ਵਿੱਚ ਕਲਾਵੇ ਆਇਆ, ਧੁੱਪਾਂ ਦੀ ਬਸ ਚਾਦਰ ਲੈ ਕੇ ਰਾਹ ਵਿਖਾਈ ਜਾਂਦਾ। ਬਹੁਤ ਅੱਛੇ, ਬਹੁਤ ਅੱਛੇ। ਦਿਲ ਵੀ ਮੇਰਾ ਰੱਤਾ ਰੱਤਾ, ਅੱਖ ਵੀ ਰੋਈ ਰੋਈ। ਓਹੋ। ਦਿਲ ਵੀ ਮੇਰਾ ਰੱਤਾ ਰੱਤਾ, ਅੱਖ ਵੀ ਰੋਈ ਰੋਈ, ਅਖਬਾਰ ਕਚਾਵਾ ਚੁੱਕ ਬੈਠਾ ਸਾਂ, ਲੱਕ ਲਫਾਈ ਜਾਂਦਾ। ਸ਼ੁਕਰੀਆ ਜੀ। ਦਿਲ ਵੀ ਮੇਰਾ ਰੱਤਾ ਰੱਤਾ, ਅੱਖ ਵੀ ਰੋਈ ਰੋਈ, ਅਖਬਾਰ ਕਚਾਵਾ ਚੁੱਕ ਬੈਠਾ ਸਾਂ, ਲੱਕ ਲਫਾਈ ਜਾਂਦਾ। ਤੇ ਫੁੱਲ ਗੁਲਾਬਾਂ ਵਾਂਗੂ ਰਾਣਾ ਇਹ ਹਯਾਤੀ ਗੁਜ਼ਰੇ। ਵਾਹ ਜੀ। ਫੁੱਲ ਗੁਲਾਬਾਂ ਵਾਂਗੂ ਰਾਣਾ ਇਹ ਹਯਾਤੀ ਗੁਜ਼ਰੇ, ਫੁੱਲ ਗੁਲਾਬਾਂ ਵਾਂਗ ਜੋ ਕੰਡੇ ਕੁੱਛੜ ਚ ਆਈ ਜਾਂਦਾ। ਬਹੁਤ ਅੱਛਾ, ਸ਼ੁਕਰੀਆ ਜੀ। ਵਾਹ ਵਾਹ ਵਾਹ। ਹੋਰ ਸੁਣਾਓ ਨਾ ਸਾਨੂੰ, ਤੁਸੀਂ ਅੱਜ ਸੁਣਾਉਣ ਲਈ ਸਾਡੇ ਕੋਲ। ਬੜੀ ਮਿਹਰਬਾਨੀ ਜੀ, ਬੜੀ ਮਿਹਰਬਾਨੀ। ਤੁਹਾਡਾ ਜ਼ਿਆਦਾ ਤੋਂ ਜ਼ਿਆਦਾ ਕਲਾਮ ਸੁਣਿਆ ਜਾਵੇ, ਤੁਹਾਡੀਆਂ ਜ਼ਿਆਦਾ ਗੱਲਾਂ ਕੀਤੀਆਂ ਜਾਣ। ਬੜੀ ਖੁਸ਼ ਨਸੀਬੀ ਹੈ ਜੀ, ਨਫਸਾ ਨਫਸੀ ਦੌਰ ਦੇ ਵਿੱਚ ਸਾਨੂੰ ਗੱਲ ਲਾਵੇ, ਸਾਡੀ ਗੱਲ ਸੁਣੇ। ਸਾਡੀ ਤਾਂ ਉਮਰ ਇਸ ਤਰ੍ਹਾਂ ਹੀ ਗੁਜ਼ਰ ਗਈ ਹੈ। ਨਹੀਂ ਜੀ, ਅਸੀਂ ਤਾਂ ਤੁਹਾਨੂੰ ਲਾਇਆ ਹੋਇਆ ਗੱਲ। ਮੈਂ ਸੂਰਜ ਨੂੰ ਖੈਮਾ ਬਣਾਉਂਦਾ ਰਿਹਾ ਵਾਂ। ਹਾਏ ਹਾਏ ਹਾਏ। ਮੈਂ ਸੂਰਜ ਨੂੰ ਖੈਮਾ ਬਣਾਉਂਦਾ ਰਿਹਾ ਵਾਂ। ਬਹੁਤ ਅੱਛੇ। ਸਿਤਾਰੇ ਨੂੰ ਨੋਹਾ ਸੁਣਾਉਂਦਾ ਰਿਹਾ ਵਾਂ। ਵਾਹ ਵਾਹ। ਸਿਤਾਰੇ ਨੂੰ ਨੋਹਾ ਸੁਣਾਉਂਦਾ। ਮੈਂ ਸੂਰਜ ਨੂੰ ਖੈਮਾ ਬਣਾਉਂਦਾ ਰਿਹਾ ਵਾਂ। ਸਿਤਾਰੇ ਨੂੰ ਨੋਹਾ ਸੁਣਾਉਂਦਾ ਰਿਹਾ ਵਾਂ। ਵਾਹ। ਕਿਸੇ ਕੰਮ ਤੇ ਆਏ ਤੇਰੇ ਚਾਰ ਅਥਰੂ, ਆਏ ਮੈਂ ਨਫ਼ਰਤ ਦੀ ਅੱਗ ਨੂੰ ਬੁਝਾਉਂਦਾ ਰਿਹਾ ਵਾਂ। ਬਹੁਤ ਅੱਛੇ। ਕਿਸੇ ਕੰਮ ਤੇ ਆਏ ਤੇਰੇ ਚਾਰ ਅਥਰੂ, ਮੈਂ ਨਫ਼ਰਤ ਦੀ ਅੱਗ ਨੂੰ ਬੁਝਾਉਂਦਾ ਰਿਹਾ ਵਾਂ। ਪੁਰਾਣੀ ਹੈ ਦੁਨੀਆ, ਕਹਾਣੀ ਹੈ ਦੁਨੀਆ, ਸੁਣਾਉਂਦਾ ਰਿਹਾ ਵਾਂ, ਭੁਲਾਉਂਦਾ ਰਿਹਾ ਵਾਂ। ਵਾਹ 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 ਵਾਹ। ਪੁਰਾਣੀ ਹੈ ਦੁਨੀਆ, ਕਹਾਣੀ ਹੈ ਦੁਨੀਆ, ਸੁਣਾਉਂਦਾ ਰਿਹਾ ਵਾਂ, ਭੁਲਾਉਂਦਾ ਰਿਹਾ ਵਾਂ। ਨਜ਼ਾਰੇ ਬੜੇ ਨੇ ਕਿਨਾਰੇ ਕਿਨਾਰੇ, ਮੈਂ ਰਾਵੀ ਤੋਂ ਬਾਰਿਸ਼ ਬੁਲਾਉਂਦਾ ਰਿਹਾ ਵਾਂ। ਵਾਹ ਵਾਹ। ਨਜ਼ਾਰੇ ਬੜੇ ਨੇ ਕਿਨਾਰੇ ਕਿਨਾਰੇ, ਮੈਂ ਰਾਵੀ ਤੋਂ ਬਾਰਿਸ਼ ਬੁਲਾਉਂਦਾ ਰਿਹਾ ਵਾਂ। ਮੈਂ ਪੌੜੀ ਵੀ ਲਾਉਂਦਾ ਤੇ ਝਾਤੀ ਨਾ ਪੈਂਦੀ। ਆਹਾ। ਮੈਂ ਪੌੜੀ ਵੀ ਲਾਉਂਦਾ ਤੇ ਝਾਤੀ ਨਾ ਪੈਂਦੀ, ਬਹਾਰਾਂ ਨੂੰ ਕਿੱਧਰ ਬੁਲਾਉਂਦਾ ਰਿਹਾ ਵਾਂ। ਵਾਹ ਜੀ ਵਾਹ। ਸ਼ੁਕਰੀਆ। ਮੈਂ ਪੌੜੀ ਵੀ ਲਾਉਂਦਾ ਤੇ ਝਾਤੀ ਨਾ ਪੈਂਦੀ, ਵਾਹ, ਬਹਾਰਾਂ ਨੂੰ ਕਿੱਧਰ ਬੁਲਾਉਂਦਾ ਰਿਹਾ ਵਾਂ। ਵਾਹ। ਛੁਪਾ ਕੇ ਮੈਂ ਰੱਖੀ ਖਜ਼ਾਨੇ ਦੀ ਚਾਬੀ। ਆਹਾ। ਛੁਪਾ ਕੇ ਮੈਂ ਰੱਖੀ ਖਜ਼ਾਨੇ ਦੀ ਚਾਬੀ, ਵਾਹ, ਮੈਂ ਭੁੱਲ ਕੇ ਵੀ ਗੱਲ ਨੂੰ ਵਿਆਹਦਾ ਰਿਹਾ ਵਾਂ। ਵਿਆਹਦਾ ਰਿਹਾ ਵਾਂ। ਕਿਆ ਕਹਿੰਦੇ। ਛੁਪਾ ਕੇ ਮੈਂ ਰੱਖੀ ਖਜ਼ਾਨੇ ਦੀ ਚਾਬੀ, ਮੈਂ ਭੁੱਲ ਕੇ ਵੀ ਗੱਲ ਨੂੰ ਵਿਆਹਦਾ ਰਿਹਾ ਵਾਂ। ਬੜੀ ਗੱਲ ਦੇ ਰਾਣਾ ਵਿਖਾਲੇ ਨਾ ਕੀਤੇ, ਬੜੀ ਗੱਲ ਦੇ ਰਾਣਾ ਵਿਖਾਲੇ ਨਾ ਕੀਤੇ, ਮੈਂ ਹੰਸਾਂ ਤੋਂ ਮੋਤੀ ਲੁਕਾਉਂਦਾ ਰਿਹਾ ਵਾਂ। ਵਾਹ ਜੀ ਵਾਹ ਵਾਹ। ਮੈਂ ਹੰਸਾਂ ਤੋਂ ਮੋਤੀ ਲੁਕਾਉਂਦਾ ਰਿਹਾ ਵਾਂ, ਮੈਂ ਸੂਰਜ ਨੂੰ ਖੈਮਾ ਬਣਾਉਂਦਾ ਰਿਹਾ ਵਾਂ, ਸਿਤਾਰੇ ਨੂੰ ਨੋਹਾ ਸੁਣਾਉਂਦਾ ਰਿਹਾ। ਬੜੀ ਬਾਤ ਹੈ। ਵਾਹ ਜੀ ਵਾਹ। ਅਤੇ ਕੋਈ ਨਜ਼ਮ ਵੀ ਸਾਨੂੰ ਸੁਣਾਓ ਜੀ। ਨਜ਼ਮ ਦੀ ਕਿਤਾਬਾਂ ਮੇਰੇ ਇਹਦੇ 'ਚ ਨਹੀਂ ਹੈਗੀਆਂ, ਗਜ਼ਲ ਨਹੀਂ ਮੇਰੇ ਕੋਲ ਮੌਜੂਦ ਨੇ, ਅਤੇ ਹਾਫਜ਼ਾ ਹੁਣ 72 ਈਅਰਸ ਦੇ ਵਿੱਚ ਜਿੰਨਾ ਕਿਹਾ ਹੈ। ਅੱਛਾ। ਹਜੇ ਤਾਂ 72 ਕਿਹੜੀ ਉਮਰ ਹੁੰਦੀ ਸਰ? ਹਾਂ, ਕੋਈ ਨਹੀਂ ਹੁੰਦੀ, ਅਗਰ ਮੁਹੱਬਤ ਕਰਨ ਵਾਲੇ ਹੋਣ ਤਾਂ ਫਿਰ ਕਾਹਦੀ ਹੁੰਦੀ। ਸ਼ਾਇਰ ਲਈ ਤਾਂ ਜਵਾਨੀ ਦੀ ਉਮਰ ਹੁੰਦੀ ਹੈ। ਬਿਲਕੁਲ ਸਹੀ। ਅਤੇ ਰਾਣਾ ਸਾਹਿਬ, ਆਪਣਾ ਇਸ ਵੇਲੇ ਤੁਸੀਂ ਕਿੱਥੇ ਰਿਹਾਇਸ਼ ਪਜ਼ੀਰ ਹੋ? ਮੈਂ ਜੰਪਲ ਗੁਜਰਾਂ ਵਾਲੇ ਦਾ। ਅੱਛਾ ਜੀ। ਅਤੇ ਗੁਜਰਾਂਵਾਲਾ, ਸਾਨੂੰ ਪਤਾ ਵੀ ਪੰਜਾਬ ਦੀ ਇੱਕ ਸੱਚੀ ਮੁੱਚੀ ਦੀ ਤਸਵੀਰ ਹੈ। ਬਿਲਕੁਲ ਠੀਕ ਜੀ ਜੀ। ਆਪਣੀ ਸਕਾਫਤ ਦੇ ਲਿਹਾਜ਼ ਨਾਲ, ਜ਼ਰਾਇਤ ਦੇ ਲਿਹਾਜ਼ ਨਾਲ, ਸਨਅਤ ਕੋ ਸ਼ਾਹ ਆਜ਼ਮ ਦੇ ਉੱਤੇ ਵੇ ਜੀ ਜੀ, ਅਤੇ ਜ਼ਬਾਨ ਵਿੱਚ ਅਮੀਰਤਾ ਵੀ ਬੜੀ ਹੈ। ਹਾਂ ਜੀ, ਸਾਰੇ ਉੱਥੋਂ ਦਾ ਜਿਹੜਾ ਉਹਦੇ ਨਾਲ ਪਿੰਡ ਸੀ ਗਰਜਾਖ ਜੀ ਜੀ, ਅਤੇ ਉਹਨੂੰ ਅਸੀਂ ਲਿਖਦੇ ਮੌਜਿਆ ਗਰਜਾਖ ਡਾਕਖਾਨਾ ਖਾਸ। ਠੀਕ ਹੈ। ਲੇਕਿਨ ਹੁਣ ਜਿਸ ਤਰ੍ਹਾਂ ਇੱਕ ਮਾਂ ਇੱਕ ਬੱਚੇ ਨੂੰ ਕੁੱਛੜ ਪਾਉਂਦੀ ਹੈ, ਚੁੱਕਦੀ ਹੈ, ਫਿਰ ਦੂਸਰੇ ਨੂੰ ਚੁੱਕਦੀ ਹੈ, ਇਸ ਤਰ੍ਹਾਂ ਸਾਡੀ ਮਿਊਂਸਪੈਲਿਟੀ ਦੀ ਹਦੂਦ ਵੱਧਦੀ ਗਈ, ਸੋ ਸਾਰੇ ਪਿੰਡ ਇੱਕ ਇੱਕ ਕਰਕੇ ਨਾ ਸ਼ਹਿਰ ਦਾ ਹਿੱਸਾ ਬਣ ਗਿਆ, ਅਤੇ ਫਿਰ ਆਹਿਸਤਾ ਆਹਿਸਤਾ ਜਿਹੜੇ ਖੇਤ ਖਲਿਆਨ ਸਨ ਉਹ ਉੱਥੇ ਪਰਾਜ਼ੇ ਆ ਗਏ। ਮੈਂ ਮਤਲਬ ਉਹਨਾਂ ਸ਼ੱਕੀ ਨਹੀਂ, ਸ਼ਿਕਵਾ ਨਹੀਂ ਕਰਦਾ, ਇੱਕ ਨੈਚੁਰਲ ਪ੍ਰੋਸੈਸ ਹੈ ਜਿਹਨੂੰ ਚੱਲਦਾ। ਅਗਰ ਮੇਰੇ ਖੂਹ ਨਹੀਂ ਰਹੇ ਉੱਥੇ, ਪਿਪਲੀ ਉਹ ਗਿੱਧਾ ਪਾਉਂਦੀ ਨਹੀਂ ਰਹੀ, ਚਿੜੀਆਂ ਦੇ ਆਰਣ ਨਹੀਂ ਰਹੇ, ਅਤੇ ਉਹਦੀ ਜਗ੍ਹਾ ਸਾਡਾ ਟਿਊਬਵੈਲ ਹੈ, ਉਹਨੂੰ ਜ਼ਿਆਦਾ ਫਲੋ ਹੈ ਜੀ। ਉਹ ਜ਼ੁਬਾਨ ਅਤੇ ਉਸ ਉੱਥੋਂ ਦੀ ਜਿਹੜੀ ਡਿਕਸ਼ਨ ਤੁਹਾਡੀ ਸ਼ਾਇਰੀ 'ਚ ਬੋਲਦੀ ਪਈ ਹੈ ਨਾ, ਉਹ ਤਾਂ ਜ਼ਿੰਦਾ ਹੈ ਨਾ। ਹਾਂਜੀ। ਅਗਰ ਕਿਸੇ ਜਗ੍ਹਾ 'ਤੇ ਨੇਚਰ ਜਿਹੜੀ ਹੈ ਡਿਸਟਰੋਏ ਹੋਈ ਹੈ ਜੀ ਜੀ,
ਅਤੇ ਇਨਸਾਨ 'ਤੇ ਜਿਹੜਾ ਉਸ ਨੇਚਰ ਨੂੰ ਲੈ ਕੇ ਮਹਿਸੂਸ ਕਰ ਰਿਹਾ ਨਾ ਉਹ ਸਾਰੀ ਜ਼ਿੰਦਗੀ ਅੱਗੇ ਨੂੰ ਰਵਾਂ ਦਵਾਂ ਅੱਗੇ 12 ਮੀਤ ਇੱਕ ਗਜ਼ਲ ਅਸੀਂ ਹੋਰ ਤੁਹਾਡੀ ਸੁਣਦੇ ਹਾਂ ਆਸਫ ਸਾਹਿਬ ਕੋਲੋਂ ਅਤੇ ਫਿਰ ਅਸੀਂ ਵਾਪਸ ਆਉਂਦੇ ਹਾਂ ਤੁਹਾਡੇ ਨਾਲ ਫਿਰ ਗੱਪ ਸ਼ੱਪ ਲਾਉਂਦੇ ਹਾਂ ਸਾਹਿਬ ਨੇ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਬਿਲਾਕ ਲੋਕ ਸਟੂਡੀਓ ਤੋਂ
ਅਤੇ ਤੁਹਾਡੇ ਨਾਲ ਇਹ ਤੁਹਾਡਾ ਮਿੱਤਰ ਖਾਕਾਨ ਹੈਦਰ ਗਾਜ਼ੀ ਔਰ ਪ੍ਰੋਗਰਾਮ ਨੂੰ ਹੋਸਟ ਕਰ ਰਹੇ ਹਾਂ ਅਸੀਂ। ਰਾਣਾ ਸਾਹਿਬ, ਬਚਪਨ ਕਿਸ ਤਰ੍ਹਾਂ ਦਾ ਗੁਜ਼ਰਿਆ ਤੁਹਾਡਾ? ਬਚਪਨ ਦਾ ਕੋਈ ਵਾਕਿਆ ਸੁਣਾਓ ਤੁਸੀਂ ਆਪਾਂ। ਬਚਪਨ ਇਸ ਤਰ੍ਹਾਂ ਹੀ ਗੁਜ਼ਰਿਆ ਜੀ, ਕਿ ਉਹ ਮੇਰੀ ਸਾਰੀ ਜ਼ਿੰਦਗੀ 'ਚ ਅੱਜ ਵੀ ਬਚਪਨ 'ਚ ਹੀ ਹੈ। ਅੱਛਾ। ਕਿਉਂਕਿ ਜਦੋਂ ਮੈਂ ਅੱਖ ਖੋਲ੍ਹੀ ਜੀ ਜੀ ਅਤੇ ਮਾਂ ਜੀ ਗੋਦ ਵਿੱਚ ਹੀ ਸਾਂ ਜੀ, ਸਾਲ ਕੁ ਦਾ ਹੋਵਾਂਗਾ ਜਦੋਂ ਮੇਰੇ ਵਾਲਦ ਸਾਹਿਬ ਫੌਤ ਹੋ ਗਏ ਜੀ ਜੀ, ਰਸ਼ੀਦ ਅਹਿਮਦ ਖਾਨ। ਅੱਛਾ। ਅਤੇ ਬਾਕੀ ਮੇਰੇ ਦਾਦਾ ਜੀ ਰਿਟਾਇਰ ਕੈਪਟਨ ਸਨ, ਵਲੀ ਮੁਹੰਮਦ ਖਾਨ ਸਾਹਿਬ। ਅੱਛਾ। ਉਹਨੇ 5 ਬੱਚੇ ਫਸਾਦਾਤ ਦੇ ਵਿੱਚ ਤਾੜੀਆਂ ਨੇ ਸ਼ਹੀਦ ਕਰ ਦਿੱਤੇ ਸੀ। ਅੱਛਾ। ਅਤੇ ਬਸ ਸਾਡਾ ਮੁਕਤਸਰ ਜਿਹਾ ਖਾਨਦਾਨ ਸੀ। ਮੇਰੇ ਵਾਲਦ ਸਾਹਿਬ ਉਹ ਵੀ 27 ਫਿਰ ਰਮਜ਼ਾਨ ਸ਼ਰੀਫ ਸੀ, ਉਹ ਵੀ ਅੱਲਾ ਨੂੰ ਪਿਆਰੇ ਹੋ ਗਏ ਜੀ ਜੀ। ਫਿਰ ਮੇਰੀ ਵਾਲਦਾ ਨੇ ਸਾਰੀ ਉਮਰ ਮੇਰੇ 'ਤੇ ਹੀ ਗੁਜ਼ਾਰੀ ਹੈ, ਉਹ ਸਾਰੀ ਕਾਇਨਾਤ ਮੈਂ ਹੀ ਸੀ ਉਹਨਾਂ ਦੀ। ਅੱਛਾ। ਅਤੇ ਮੇਰੇ ਦਾਦਾ ਜੀ ਹਜ਼ਰ ਗੁਜ਼ਾਰ ਵੀ ਸਨ, ਰਿਟਾਇਰਡ ਕੈਪਟਨ ਹੋਣ ਦੀ ਵਜ੍ਹਾ ਨਾਲ ਜ਼ਿੰਦਗੀ ਦਾ ਸਰੂਪ ਵੀ ਸੀ। ਅੱਛਾ। ਅਤੇ ਬਹੁਤ ਸਾਰੇ ਰਸਾਲੇ ਅਖਬਾਰ ਸਾਡੇ ਘਰ 'ਚ ਆਉਂਦੇ ਸੀ, ਉਹਨਾਂ 'ਚ ਵੀ ਕੋਈ ਲਿਖਾਰੀ ਐ ਸੀ ਜੀ? ਅਤੇ ਉਹ ਮੌਲਾਨਾ ਜ਼ਫਰੀ ਖਾਨ ਸਾਹਿਬ ਦੇ ਦੋਸਤ ਸਨ। ਅੱਛਾ। ਅਤੇ ਬਾਕੀ ਸਾਡੇ ਕਬੀਲੇ ਦੇ ਸਰਬਰਾਹ ਚੌਧਰੀ ਅਫਜ਼ਲ ਹੱਕ ਸਨ ਜੀ, ਜਿਹਨਾਂ ਦੀ ਕਿਤਾਬ ਜ਼ਿੰਦਗੀ ਵਾਲਾ। ਅੱਛਾ। ਹਾਂਜੀ। ਅਤੇ ਇਸ ਤਰ੍ਹਾਂ ਕਰਕੇ ਉਹ ਮਤਲਬ ਬਹੁਤ ਸਾਰੇ ਜਿਹਨਾਂ ਨਾਲ ਮਜ਼ਹਬੀ ਰੁਝਾਨ ਜ਼ਿਆਦਾ ਸੀ ਜੀ ਜੀ, ਲੇਕਿਨ ਉਹਦੇ ਵਿੱਚ ਤਰੱਕੀ ਪਸੰਦ ਜਿਹੜੇ ਉਹਨਾਂ ਦੇ ਰੁਝਾਨਾਤ ਸਨ। ਠੀਕ ਹੈ। ਅਤੇ ਔਰ ਉਹ ਇਹ ਕਿਸੇ ਫਿਰਕਾਦਾਰੀਏ ਦੇ ਤੌਰ 'ਤੇ ਨਹੀਂ ਸੀ ਕਹਿੰਦੇ ਕਿ ਸਾਨੂੰ ਮਤਲਬ ਇਹ ਕਿਸੇ ਦੇ ਸਿਰ 'ਤੇ ਹੱਥ ਰੱਖਣਾ ਚਾਹੀਦਾ ਜਾਂ ਸੱਚ ਬੋਲਣਾ ਚਾਹੀਦਾ ਜਾਂ ਨਹਿਰੀ ਪਾਣੀ ਚੋਰੀ ਨਹੀਂ ਕਰਨਾ ਚਾਹੀਦਾ। ਇਹ ਅਲੱਗ ਬਾਤ ਹੈ ਕਿ ਜਿਹਨਾਂ ਦੇ ਖਿਲਾਫ਼ ਅਸੀਂ ਸੱਚੀ ਗੱਲ ਕਰਦੇ ਸਾਂ ਅਤੇ ਦੂਸਰੇ ਬੰਦੇ ਸਾਨੂੰ ਆਪਣਾ ਮੁਖਾਲਫ ਧੜੇਰਾ ਸਮਝਦੇ ਸੀ। ਅੱਛਾ ਜੀ। ਅਤੇ ਮੈਨੂੰ ਉਹਨਾਂ ਨੇ ਇੱਕ ਜ਼ਰਾਇਤ ਵਾਸਤੇ ਤਿਆਰ ਕੀਤਾ ਸੀ, ਕਹਿਣ ਲੱਗੇ ਬੇਟਾ ਇਹ ਪਾਕਿਸਤਾਨ ਨਾਲ ਬੇਵਫਾਈ ਨਹੀਂ ਕਰਨੀ, ਇਹ ਸਾਡੀ ਪਹਿਚਾਣ ਹੈ ਔਰ ਅੱਛਾ ਬੰਦਾ ਉਹੀ ਹੁੰਦਾ ਹੈ ਜਿਹੜਾ ਆਪਣਾ ਪਰਚਮ ਅਤੇ ਝੰਡਾ ਚੁੱਕ ਕੇ ਤੁਰੇ ਅਤੇ ਹੋਰ ਆਪਣੀ ਪਹਿਚਾਣ ਦੀ ਹਿਫਾਜ਼ਤ ਕਰੇ। ਬਿਲਕੁਲ। ਲਿਹਾਜ਼ਾ ਮੈਂ ਅਬਰ ਆਖਰ ਹੈ ਤਾਂ ਪਾਕਿਸਤਾਨੀ ਅਤੇ ਪਾਕਿਸਤਾਨ ਵਿੱਚ ਰਹਿ ਕੇ ਮੈਂ ਪਾਕਿਸਤਾਨ ਦੀ ਜਿਹੜੀ ਹੈ ਨਾ ਤਨਕੀਦ ਵੀ ਕਰਦਾ ਅਤੇ ਪਾਕਿਸਤਾਨ ਨੂੰ ਫਲਦਾ ਫੁੱਲਦਾ ਵੀ ਦੇਖਣਾ ਚਾਹੁੰਦਾ। ਠੀਕ ਹੈ। ਦੂਸਰੀ ਗੱਲ ਇਹ ਕਿ ਮੈਂ ਮੇਰੀ ਚੁੱਕੇ ਕੋਈ ਭੈਣ ਨਹੀਂ, ਕੋਈ ਭਾਈ ਨਹੀਂ, ਮੈਂ ਮਤਲਬ ਲੜਕੀ ਦਾ ਇੱਕੋ ਹੀ ਪੁੱਤਰ ਹਾਂ ਅਤੇ ਇਸ ਵਾਸਤੇ ਬਹੁਤ ਸਾਰਾ ਮੇਰਾ ਕੰਪੀਟੀਸ਼ਨ ਘਰ 'ਚ ਨਹੀਂ ਸੀ। ਅਤੇ ਜੇ ਮੈਂ ਸੜਕ ਵੱਲ ਵੀ ਜਾਂਦਾ ਸਾਂ ਤਾਂ ਉਹ ਕਹਿੰਦੇ ਵਾਪਸ ਆ ਜਾ, ਆਲਾ ਫੜ ਕਿਤਾਬ ਅਤੇ ਆਲਾ ਫੜ ਪੈਸੇ, ਸਾਨੂੰ ਇਹਦੇ 'ਚ 2-4 ਸਫ਼ੇ ਪੜ੍ਹ ਕੇ ਸੁਣਾ। ਤਾਂ ਮੈਨੂੰ ਖੇਡਣ ਕੁੱਦਣ ਦਾ ਮੌਕਾ ਘੱਟ ਮਿਲਿਆ ਅਤੇ ਪਿੰਡ ਸੀ, ਪਿਆ ਹੁੰਦਾ ਸੀ ਅਤੇ ਜੇ ਉਹਨੇ ਕ੍ਰਿਕਟ ਵਗੈਰਾ ਬਾਲ ਜਾਣਾ ਵੀ ਤਾਂ ਉਹਨਾਂ ਨੇ ਖੋ ਕੇ ਲੈ ਜਾਣਾ। ਅੱਛਾ। ਹਾਂ ਬਿਲਕੁਲ। ਅੱਛਾ, ਅੱਲਾ ਦਾ ਦਿੱਤਾ ਤੁਹਾਡੇ ਕੋਲ ਸਭ ਕੁਛ ਸਾਹਿਬੇ ਜਾਇਦਾਦ ਹੋ ਤੁਸੀਂ, ਫਿਰ ਵੀ ਮਤਲਬ ਤੁਹਾਡੀ ਸ਼ਾਇਰੀ 'ਚ ਇੱਕ ਅਹਿਸਾਸੇ ਮਹਿਰੂਮੀ ਜਿਹਾ ਹੈ, ਉਹਦੀ ਕੀ ਵਜ੍ਹਾ? ਉਹਦਾ ਬਹੁਤ ਗਹਿਰਾ ਅਸਰ ਹੈਗਾ ਤੁਹਾਡੀ। ਉਹ ਮਹਿਰੂਮੀ ਇਸ ਵਾਸਤੇ ਵੇਖ ਕੇ ਮੈਂ ਪਿੰਡਾਂ ਦੀ ਜਹਾਲਤ ਨੂੰ ਫੇਸ ਨਹੀਂ ਕਰ ਸਕਿਆ, ਮੈਂ ਨਾ ਪਿੰਡਾਂ ਦੀ ਜਹਾਲਤ ਨੂੰ ਫੇਸ ਕਰ ਸਕਿਆ, ਨਾ ਮੁਆਸ਼ੀ ਤੌਰ 'ਤੇ ਅਦਮੇ ਇਸਤਿਹਕਾਮ ਜਿਹੜਾ ਨਾ ਉਸਨੂੰ ਉਹਦਾ ਤਦਾਰਕ ਕਰ ਸਕਿਆ। ਬਿਲਕੁਲ ਸਹੀ। ਅਤੇ ਉਹ ਫਿਰ ਮੈਂ ਸੋਚਿਆ ਵੀ ਮੈਨੂੰ ਮੇਰੀ ਗੱਲ ਨੂੰ ਇੰਨੀ ਬੁਕਤ ਕਿਉਂ ਦਿੱਤੀ ਜਾਂਦੀ? ਬਿਲਕੁਲ। ਜਦੋਂ ਕਿਸੇ ਚੇਅਰਮੈਨ ਦੀ ਜਾਂ ਸਿਆਸੀ ਤੌਰ 'ਤੇ ਬੁਕਤ ਦਿੱਤੀ ਜਾਂਦੀ ਹੈ ਜਾਂ ਹੋਰ ਕਿਸੇ ਪੱਖੋਂ ਕਿਸੇ ਨੂੰ ਦਿੱਤੀ ਜਾਂਦੀ ਹੈ, ਫਿਰ ਮੈਂ ਦੇਖਿਆ ਕਿ ਜੇ ਆਲਮੇ ਦੀਨ ਵੀ ਤਕਰੀਰ ਕਰਦਾ ਰਿਹਾ ਵੀ ਜੇ ਇੱਕ ਸ਼ੇਅਰ ਪੜ੍ਹਦਾ ਅਤੇ ਉਹ ਕਈ ਸਫ਼ੇ ਵਲੇਟ ਕੇ ਲੈ ਜਾਂਦਾ ਆਪਣੇ, ਅਤੇ ਜੇ ਕਵਾਲ ਹੈ ਤਾਂ ਉਹ ਵੀ ਸ਼ੇਰ ਪੜ੍ਹਦਾ, ਜੇ ਮੁਸਵਰੇ ਤਾਂ ਉਹ ਵੀ ਤਸਵੀਰ ਬਣਾ ਕੇ ਉੱਪਰ ਕੋਈ ਸ਼ੇਰ ਲਿਖ ਦਿੰਦਾ। ਬਿਲਕੁਲ। ਅਤੇ ਯਾਰ ਦਾ ਮੇਰੀ ਕਿਸਮਤ ਵਿੱਚ ਨਹੀਂ ਸ਼ੇਰ ਹੈਗੇ, ਅਤੇ ਫਿਰ ਮੈਂ ਸ਼ੇਰ ਲਿਖ ਕੇ ਦਿਖਾਇਆ, ਦਾਦਾ ਜੀ ਕਹਿੰਦੇ ਤੇਰੀ ਤਬੀਅਤ ਬੜੀ ਮੌਜੂ ਹੈ ਅਤੇ ਤੂੰ ਇਹ ਆਪ ਹੀ ਲਿਖ ਰਿਹਾ। ਫਿਰ ਮੈਂ ਉਹਨਾਂ ਨੇ ਫਿਰ ਮੈਨੂੰ ਮਿਸਰੇ ਦੇਣੇ ਸ਼ੁਰੂ ਕਰ ਦਿੱਤੇ ਅਤੇ ਫਿਰ ਮੈਂ ਉਹ ਤੇਰੀ ਗਜ਼ਲਾਂ ਉਹਨਾਂ 'ਤੇ ਕਹਿਣੇ ਸ਼ੁਰੂ ਕਰਤੀਆਂ, ਲੇਕਿਨ ਉਹ ਪਰੇਸ਼ਾਨ ਬੜੇ ਰਹਿੰਦੇ ਸੀ ਕਿ ਉਹ ਮੈਨੂੰ ਕਦ ਕਾਮਤ ਦੇ ਹਿਸਾਬ ਨਾਲ ਖੋਰੇ ਬਹੁਤ ਬੜਾ ਸਿਆਸਤਦਾਨ ਦੇਖਣਾ ਚਾਹੁੰਦੇ ਸੀ ਜਾਂ ਬਹੁਤ ਬੜਾ ਜ਼ਿਮੀਂਦਾਰ ਦੇਖਣਾ ਚਾਹੁੰਦੇ ਸੀ, ਲੇਕਿਨ ਮੈਂ ਜ਼ਿਮੀਂਦਾਰ ਹੋਣ ਦੇ ਬਾਵਜੂਦ ਨਾ ਜਿਸ ਵੇਲੇ ਮੈਨੂੰ ਕਿਹਾ ਦੁੱਧ ਲੈ ਕੇ ਆ, ਬਸ ਇਸ ਵਾਕੇ ਦੀ ਗੱਲ ਸੁਣਾਵਾਂਗਾ। ਅੱਛਾ। ਅਤੇ ਉਹ ਮੈਨੂੰ ਉਡੀਕਦੇ ਰਹੇ ਫਿਰ ਘਰ ਨਹੀਂ ਆਇਆ, ਉਹ ਮੈਂ ਜਿਸ ਵਿੱਚ ਲੰਘਦਾ ਸਾਂ ਨਾ ਉੱਥੇ ਮਸਜਿਦ ਅਸੀਂ ਉਹ ਸਿਰ ਸਿੱਟ ਕੇ ਹਿਲਾ ਹਿਲਾ ਕੇ ਨਾ 10-15 ਬੱਚੇ ਕੁਰਾਨ ਸ਼ਰੀਫ ਹਿਫਜ਼ ਕਰ ਰਿਹਾ ਸੀ, ਕੁਛ ਕਰ ਰਿਹਾ ਸੀ, ਅਤੇ ਮੇਰੇ ਦੇ ਮੈਂ ਨਾ ਉੱਥੇ ਦੁੱਧ ਤਕਸੀਮ ਕਰਤਾ ਅਤੇ ਘਰ ਨਾ ਆਇਆ, ਸਾਗ ਵੀ ਕੋਲ ਹੈ ਸੀ ਉਹ ਵੀ ਦੇ ਦਿੱਤਾ, ਅਤੇ ਮੈਂ ਕਿਹਾ ਜੀ ਮੈਂ ਇਸ ਤਰ੍ਹਾਂ ਆਉਂਦਾ ਰਹਾਂਗਾ, ਅਤੇ ਫਿਰ ਦਾਦਾ ਜੀ ਖਾਮੋਸ਼ ਰਹਿ ਕਿ ਮੇਰੀ ਗੱਲ ਦਾ ਜਵਾਬ ਨਾ ਦੇ ਸਕੇ। ਅੱਛਾ। ਅਤੇ ਮੈਂ ਪੁੱਛਿਆ ਵੀ ਇਹ ਜਿਹੜਾ ਸਾਰਾ ਦੁੱਧ ਅਸੀਂ ਲੈ ਕੇ ਆਉਂਦੇ ਹਾਂ ਅਤੇ ਇਹ ਸਾਡੇ ਵਾਸਤੇ ਹਲਾਲ ਹੈ? ਅੱਛਾ। ਅਤੇ ਕਹਿਣ ਲੱਗੇ ਹਲਾਲ ਤਾਂ ਹੈ ਪਰ ਤੂੰ ਜਿਹੜਾ ਜੀ ਹਿੱਸਾ ਤੇਰੀ ਸੋਚ ਦਾ ਮੈਨੂੰ ਪਤਾ ਲੱਗ ਗਿਆ, ਸਹੀ, ਤੂੰ ਦੁੱਧ ਸਿੱਧਾ ਘਰ ਲੈ ਕੇ ਆਇਆ ਕਰ। ਅੱਛਾ। ਅਤੇ ਅੱਗੋਂ ਫਿਰ ਅਸੀਂ ਮਤਲਬ ਜਿਹੜੇ 2-3 ਤਾਲਬੇ ਨੇ ਉਹਨੂੰ ਦੇ ਦਿਆ ਕਰਾਂਗੇ। ਠੀਕ ਹੈ। ਮੈਂ ਫਿਰ ਉਹ ਦੇਖਿਆ ਕਿ ਉਹਨਾਂ ਹੀ ਦੁੱਧ ਮੈਂ ਮਸਜਿਦ ਜਾਂਦਾ ਰਿਹਾ, ਮੈਂ ਦੁਕਾਨ ਤੋਂ ਜਾ ਕੇ ਦਿੰਦਾ ਰਿਹਾ। ਅੱਛਾ। ਹਾਫ ਸਾਹਿਬ ਨੂੰ? ਅੱਛਾ। ਅਤੇ ਹਾਫ ਸਾਹਿਬ ਨਾਲ ਇਖਤਲਾਫਾਤ ਵੀ ਮੇਰੇ ਰਹੇ, ਲੇਕਿਨ ਇਹ ਆ ਕਿ ਉਹ ਜਿਹੜਾ ਦੁੱਧ ਹੀ ਤੱਕੇ ਮੈਂ ਸਮਝਦਾ ਉਹਦਾ ਹਿੱਸਾ ਮੈਂ ਮਤਲਬ ਉਹ ਕੁਚਰ ਕੇ ਜਾ ਰਿਹਾ ਸਾਲ, ਇਸ ਤਰ੍ਹਾਂ ਫਿਰ ਮੈਂ ਵਾਹੀ ਕਰਦਾ ਰਿਹਾ। ਅੱਛਾ। ਅਤੇ ਉਹਦੇ ਵਿੱਚ ਵੀ ਫਿਰ ਇਸ ਤਰ੍ਹਾਂ ਹੋਣਾ, ਜਿੰਨੀ ਦੇਰ ਫਸਲਾਂ ਹਰੀਆਂ ਲੈ ਲਹਾਉਂਦੀਆਂ ਰਹਿਣੀਆਂ ਮੈਂ ਖੁਸ਼ ਰਹਿਣਾ, 9 ਕਿਲੇ ਵਿੱਚ ਬਾਗ ਵੀ ਸੀ, ਅਤੇ ਉਹਦੇ ਵਿੱਚ ਮੈਂ ਸ਼ਾਮ ਨੂੰ ਜਿਸ ਵੇਲੇ ਬੜੇ ਪਰਿੰਦੇ ਉੱਤਰਨੇ ਮੁਫਤ ਰੰਗ ਦੇ ਜਨੌਰ ਚਿੜੀਆਂ ਯੇ ਵੋ, ਅਤੇ ਮੈਂ ਸਮਝਣਾ ਕਿ ਸਾਰਾ ਲਸ਼ਕਰ ਮੇਰਾ ਹੀ ਹੈ।
अच्छा सवेरे उन्होंने निकलदा मैं जाके देखना तो बस ये समझ में तू वाई बीजी कराना कि बैठा चिड़ियां देखने जाना। अच्छा अच्छा बस इस तरह होया फिर मेरा वजीफा आने लग गया स्कॉलरशिप आ गया। अच्छा मेरे वालदा कहने लगे फिर तेन एक गल दसनी है जे तेरे पैरों चिकड़ लग्या ना घर आ जाना तो इस करके ना मेरे को बच्चियां सारी कुरान शरीफ पढ़ दियाँ वह फिर जी बच्ची कुरान शरीफ पढ़ाती सी पहले और सिर ते दुपट्टा रखती सी फिर उस बाद कुरान मजीद मेरे हर फिर लेंदी कि तेरी भैन है। अच्छा फिर फलसफा शेर की और हकीकत क्या है ये घर पे तमन्ना जिसे कह ना सके रूबरू तो वो जिहड़ियां फिर मेरे मचले हुए जज्बात सन बरूगत दे नाल नाल वो दबदे रहे ते लेकिन मैं मां ना बेवफाई ना कर सकी। ये फिर जड़ा ना है नजरां किथे ठहरदियां जी ओ फिर नहीं ना ठहरियां ये इतना नहीं ठहरियां नहीं ना ठहरियां फिर इस वास्ते नहीं ठहरन देती ना हाले भी नहीं ठहरियां। अच्छा ये इसे ही चलदी रहनी यानी अजे तक ताडे अंदर वो कसक मौजूद है जी अगर नजरां ठहर जानी है तो उत्थे मैं भी किसी दरगाह दे उत्ते फाजा कह रहा मैं तुहाडे कोल घर वास्ते बैठा बिल्कुल ठीक मैं मतलब हेलीकॉप्टर भी रहा उत्थे एजुकेशन भी रही नजर उत्थे भी नहीं ठहरी नहीं ठहरी मैं खाना काबे गया ना तो मेरी वालदा कहने तेरे औलाद ने रीना को छे बेटियां तू दुआ कर मैं कहा माँ की दुआ ज्यादा कबूल होंगी है मुख सरे वे उन्हें मेरे वास्ते दुआ की मैं कहा या मौला हरफ कदी नहीं मरता ये मैं शेर लोगों ने पढ़ना जो दुनिया से नहीं क्या मेरी किस्मत ऐसी शायरी नहीं होगी जो मेरा ना जिंदा रखे तो हूँ किस हद तक दुआ कबूल हुई है मैनू नहीं पता लेकिन मेरा दिल जड़ा धड़कन है मैंने इतमीनान है कि मेरा हरफ नहीं मरेगा और जो हरफ नहीं मरेगा वो आप भी नहीं मरेगा। क्या बात है बहुत ही खूबसूरत गल की है कि हरफ जिंदा रहा है कोई भी फनकार है अगर वह फन है अगर कोई शायर है लिखारी है नसर नगार है अगर वो तहरीर जिंदा है वह मिसरा जिंदा है तो वह आप भी जिंदा है। और अज तुम वेख लो कि बहुत सारे व्डे शायर जड़े वो जिन्हों का कलाम जिंदा है वह आप भी जिंदा ने। नूर अफशां बहुत ही अच्छिया सिंगर ने गाने वालिया ने और बहुत खूबसूरत गांदियां ने असी उन्हां कोलों अपना एहसान राणा साहब की एक गज़ल सुनने बहुत ही अच्छी गज़ल जी उन्होंने आसफ जावेद मेहंदी साहब ने कंपोज की और गज़ल सुनने असी तो वापस आने एक सवाल मेरा यारो की कमाल मेरा चेरा एक सवाल मेरा यारो की कमाल मेरा चेरा एक सवाल मेरा यारो की कमाल मेरा यारो की कमाल मेरा।
मेरा पहले भी एहसान राणा साहब तुहाडे कोलों पुछिया कि तुसी शुरू कदों कीता इह काम। सर मैं बारहवीं लिखना कदों शुरू पढ़दा सी दसवीं क्लास दे विच। दसवीं क्लास च अच्छा। ते उस वेले मैं ना साडे हैडमास्टर साहब फौत होए। अच्छा। ते मैं मैनूं दिल नूं उह बड़ी मुहब्बत करदे सन, सानूं क्रिकेट वगैरह भी खिलांदे सी। अच्छा जी। ते फिर उहनां दी याद विच कई अच्छा अच्छा ते उह गज़ल नुमाई सी। अच्छा। ते फिर मैं देखिया उह पसंद कीती गई। ਅਤੇ ਉਰਦੂ ਵੀ ਮੈਂ ਪਹਿਲੇ ਲਿਖਦਾ ਸਾਂ। ਅੱਛਾ। ਉਰਦੂ ਦੇ ਵਿੱਚ ਵੀ ਉਹ ਮੇਰਾ ਸ਼ੇਅਰ ਜਿਹੜਾ ਜ਼ਬਾਨ ਦੇ ਆਮ ਹੀ ਰਿਹਾ ਜੀ। ਤਾਜ਼ਾ ਹਵਾ ਕੀ ਚਾਹ ਮੈਂ ਖੋਲੀ ਤੀ ਖਿੜਕੀਆਂ, ਬਾਹਰ ਕਾ ਜਿਤਨਾ ਸ਼ੋਰ ਥਾ ਕਮਰੇ ਮੈਂ ਆ ਗਿਆ। ਤੋ ਬੜੀ ਹੌਸਲਾ ਅਫਜ਼ਾਈ ਹੋਈ। ਉਹ ਲੋਕ ਕਹਿਣ ਲੱਗੇ ਕਿ ਇਹਦੇ ਵਿੱਚ ਵੀ ਤੁਹਾਡਾ ਨਾ ਇੱਕ ਆਵਾਜ਼ ਜਿਹੜੀ ਰਾਜਪੂਤੀ ਹੈ, ਚਲਤੀ ਸੀ ਮੇਰੇ ਪਾਉਂ 'ਤੇ ਦਸਤਾਰ ਗਿਰ ਗਈ, ਮਿਲਨੇ ਚਲਾ ਥਾ ਮੈਂ ਕਿਸੀ ਇੱਜ਼ਤ ਮਾਪ ਸੇ। ਅਤੇ ਉਹ ਹੁੰਦੀ ਰਹੀ। ਫਿਰ ਕੋਈ ਦਾਦਾ ਜੀ ਨੂੰ ਖੁਸ਼ ਕਰਨਾ, ਕੋਈ ਅੰਦਰੋਂ ਜਜ਼ਬਾ ਉਹਦਾ ਨਾਤ ਵੀ ਲਿਖਦਾ ਰਿਹਾ। ਅੱਛਾ। ਲੇਕਿਨ ਜਿਹੜੀ ਮੇਰੀ ਮਾਂ ਸੀ ਨਾ, ਉਹ ਚਰਖਾ ਕਰਦੀ ਸੀ ਅਤੇ ਉਹ ਫਿਰ ਅਵਾਲੇ ਆਖਰਤ ਤਰਿੰਜਣ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਚੀਜ਼ਾਂ ਗਾ ਪੜ੍ਹਦੀ ਸੀ। ਤੋ ਮੈਨੂੰ ਕਹਿੰਦੀ ਤੂੰ ਪੰਜਾਬੀ ਵੀ ਲਿਖਿਆ ਕਰ। ਅੱਛਾ। ਤੋ ਦਾਦਾ ਜੀ ਕਹਿਣ ਲੱਗੇ ਵੀ ਇਹ ਇਲਾਕਾਈ ਜ਼ਬਾਨ ਹੈ ਅਤੇ ਸਾਡੇ ਮੁਲਕੀ ਇਸਤਕਾਮ ਨੂੰ ਖਤਰਾ। ਉਹ ਕਹਿੰਦੀ ਆਪਣੀ ਜਗ੍ਹਾ ਹੈ, ਇੰਨੀ ਖਤਰਾ ਬਾਜ਼ ਬਣੇਗਾ, ਇਹ ਪੰਜਾਬੀ ਨੂੰ ਪੰਜਾਬੀ ਰੱਖੇਗਾ ਅਤੇ ਕੋਈ ਫਰਕ ਨਹੀਂ ਹੈ। ਹਾਂਜੀ। ਅਤੇ ਉਹਨਾਂ ਨੇ ਫਿਰ ਕਹਿਣਾ ਵਾਸ਼ਿੰਗਟਨ 'ਚ 900 ਜ਼ਬਾਨ ਬੋਲੀ ਜਾਂਦੀ ਹੈ, ਕਿਉਂਕਿ ਉਹ ਉਸ ਵਕਤ ਦੀ ਵੀ ਪ੍ਰਾਇਮਰੀ ਸੀ, ਉਹਦੇ ਨਾਂ ਦਾ ਸਕੂਲ, ਆਪਣੀ ਜਿਹੜੀ ਜ਼ਮੀਨ ਮਿਲੀ ਸੀ ਮਾਂ ਬਾਪ ਵੱਲੋਂ, ਉਹਨੇ ਉੱਥੇ ਵੀ ਲੜਕੀਆਂ ਦੇ ਸਕੂਲ ਵਾਸਤੇ ਦੇ ਦਿੱਤੀ ਸੀ। ਉਸ ਵੇਲੇ ਸਾਡੀ ਖਾਸੀ ਮੁਖਾਲਫਤ ਹੋਈ ਸੀ। ਬਿਲਕੁਲ ਸਹੀ। ਅਤੇ ਹਾਂਜੀ ਸਾਰਾ। ਅੱਛਾ। ਅਤੇ ਉਸ ਵੇਲੇ ਵੋਟ ਵੀ ਉਹ ਵੀ ਔਰਤ ਪਾਉਂਦੀ ਸੀ, ਜਿਹੜੇ ਨਾਲ ਜ਼ਮੀਨ ਹੁੰਦੀ ਸੀ ਉਹਨੂੰ ਟਾਲੀ 'ਚ ਬਿਠਾ ਕੇ ਜਿਸ ਤਰ੍ਹਾਂ ਗੱਡੀਆਂ 'ਚ ਲੈ ਜਾਂਦੇ ਸੀ। ਅੱਛਾ। ਅੱਛਾ। ਬਹਰ ਮੈਂ ਕਹਿੰਦਾ ਜੀ ਮਾਂ ਦੀ ਖੁਸ਼ ਰੱਖਣ ਵਾਸਤੇ ਮੈਂ ਫਿਰ ਪੰਜਾਬੀ ਕਹੀ, ਤੇ ਫਿਰ ਮੈਂ ਦੇਖਿਆ ਕਿ ਵੀ ਤਾਂ ਇੰਨੀ ਨੁਕਤਾਚੀਨੀ ਹੈ ਨਹੀਂ ਤਲਫੁਜ਼ ਦੀ, ਅਤੇ ਜਿਹੜੀ ਗਾਲੀਆਂ ਗੂਲੀਆਂ ਵਿੱਚ ਆਉਣੀਆਂ ਨੇ ਜ਼ਬਾਨ ਦੀ ਪੋਲਿਸ਼, ਉਹ ਸਾਡੇ ਘਰ ਪਹਿਲੇ ਹੀ ਯਾਨੀ ਅੱਛੀ ਜ਼ਬਾਨ ਬੋਲੀ ਜਾਂਦੀ ਹੈ। ਅਤੇ ਉਹ ਫਿਰ ਮੇਰੀ ਬੜੀ ਹੌਸਲਾ ਅਫਜ਼ਾਈ ਹੋਈ। ਉਹ ਜਿਹੜੀ ਹੌਸਲਾ ਅਫਜ਼ਾਈ ਹੋਵੇ ਤਾਂ ਜ਼ਾਹਰ ਹੈ ਫਿਰ ਇਸੇ ਹੀ ਹੁੰਦਾ, ਜਿਵੇਂ ਸਬਜ਼ ਪੌਦੇ ਨੂੰ ਤੁਸੀਂ ਪਾਣੀ ਦਿੰਦੇ ਹੋ, ਗੋਡੀ ਕਰਦੇ ਹੋ, ਗੁਦਾਸ ਤਬੀਅਤ ਦਾ ਐਸੀ। ਮੈਂ ਫਿਰ ਉਹ ਪੜ੍ਹਦੇ ਰਹਿਣਾ ਸ਼ੇਰ ਪਹਿਲੇ ਪਹਿਲੇ, ਅਤੇ ਫਿਰ ਉਹ ਵਾਲਦਾ ਨੇ ਅਤੇ ਆਂਸੂ ਵੀ ਆ ਜਾਣੇ ਅਤੇ ਹੋਰ ਇਸ ਤਰ੍ਹਾਂ ਵੀ ਆਉਣਾ। ਮੈਂ ਕਹਿਣ ਮੇਰੇ ਦਾਦੇ ਕਹਿਣ ਲੱਗੇ ਜਿਹੜੀ ਅਸਰ ਆਫਰੀਨੀ ਆਪਣੀ ਜਗ੍ਹਾ 'ਤੇ ਵੇ, ਅਸੀਂ ਇਬਾਦਤ ਕਰੀਏ ਤਦ ਵੀ ਰੋਣ ਨੂੰ ਅੱਛਾ ਸਮਝਦੇ ਹਾਂ, ਜੇ ਸ਼ਾਇਰੀ ਕਰੀਏ ਤਦ ਵੀ ਰੋਣ ਨੂੰ ਅੱਛਾ ਸਮਝਦੇ। ਇਹਦੇ ਕੁਛ ਇਤਦਾਲ ਪੈਦਾ ਕਰਨਾ। ਅੱਛਾ। ਮੇਰੇ ਕਹਿਣ ਦਾ ਮਕਸਦ ਹੈ ਕਿ ਸਿਰਫ ਰੋਣ ਤੋਂ ਹੋਣਾ ਨਾਂ ਦੀ ਸ਼ਾਇਰੀ ਨਹੀਂ ਹੈ, ਇਹਦੇ ਕੋਈ ਜਮਾਲੀਆਤੀ ਹਿੱਸ ਵੀ ਹੋਣੀ ਚਾਹੀਦੀ, ਕੋਈ ਜਜ਼ਬਾ। ਤਾਂ ਤੁਸੀਂ ਦੱਸਦੇ ਹੋ ਨਾ ਕਿ ਉਹ ਉਹਨਾਂ ਫਿਰ ਮੈਂ ਲਾਵਾਂ ਇਕਬਾਲ ਪੜ੍ਹਨਾ ਸ਼ੁਰੂ ਕੀਤਾ। ਰੋਕ ਦਿੱਤਾ ਤੁਹਾਨੂੰ? ਹਾਂ, ਉਹਨੇ ਕਿਹਾ ਮੀਰ ਤਾਂ ਕਿ ਮੀਰ ਜੋ ਪੜ੍ਹਦਾ ਗਾਲ ਹੀ ਪੜ੍ਹਦਾ, ਇਕਬਾਲ ਵੀ ਪੜ੍ਹਦਾ। ਇਕਬਾਲ ਦਾ ਗਮ ਐਸਾ ਹੈ ਫਲਸਫਾ, ਕੋਈ ਗਮ ਆਸ਼ਨਾ ਵੀ ਕਰਦਾ ਲੇਕਿਨ ਲੰਮਿਆਂ ਨਹੀਂ ਪੈਣ ਦੇਣਾ, ਨਾਲ ਟੋਰੀ ਰੱਖਦਾ, ਕੋਈ ਥੋੜ੍ਹਾ ਜਿਹਾ ਨਾਲ ਨਾ ਫਿਰਿਆ ਟੁਰਿਆ ਵੀ ਕਰੋ ਅਤੇ ਬਿਸ਼ੱਕ ਬਨੇਰੇ 'ਤੇ ਖਲੋਜਿਆ ਕਰੋ ਥੋੜ੍ਹੀ ਦੇਰ ਵਾਸਤੇ, ਮਤਲਬ ਫਸਲਾਂ ਦੇਖਿਆ ਕਰੋ। ਹੋਰ ਇਹ ਕਿ ਸਿਰਫ ਤੁਸੀਂ ਪੇੜ 'ਤੇ ਹੋ ਕੇ ਰਹਿ ਜਾਓ ਜਾਂ ਸਿਰਫ ਦਿਮਾਗ ਦੇ ਫਲਸਫਾ ਹੋ ਕੇ ਰਹਿ ਜਾਓ, ਜ਼ਰਾ ਇਹ ਦੇਖੋ ਕਿ ਸ਼ਾਇਰੀ ਪੜ੍ਹ ਕੇ ਤੁਹਾਨੂੰ ਕੋਈ ਆਦਮੀ ਨਿੱਘ ਮਹਿਸੂਸ ਕਰੇ, ਸਕੂਨ ਮਹਿਸੂਸ ਕਰੇ, ਤੁਹਾਡੇ ਕਰੀਬ ਆਵੇ। ਅਸੀਂ ਤੁਹਾਡੇ ਕੋਲੋਂ ਹੋਰ ਸ਼ਾਇਰੀ ਸੁਣਨੇ ਆ ਜੀ, ਔਰ ਸਾਨੂੰ ਆਪਣਾ ਹੋਰ ਕਲਾਮ ਸੁਣਾਓ। ਬੜੀ ਮਿਹਰਬਾਨੀ ਤੁਹਾਡੀ ਜੀ, ਮਿਹਰਬਾਨੀ। ਅੰਦਰ ਬੈਠੇ ਬਾਹਰ ਬੈਠੇ, ਅੰਦਰ ਬੈਠੇ ਬਾਹਰ ਬੈਠੇ, ਸੋਚਾਂ ਵਿੱਚ ਹੀ ਅਕਸਰ ਬੈਠੇ, ਸੋਚਾਂ ਵਿੱਚ ਹੀ ਅਕਸਰ ਬੈਠੇ। ਵਾਹ ਵਾਹ। ਰੁੱਖਾਂ ਉੱਤੋਂ ਪੰਛੀ ਉੱਡੇ, ਹਾਂਜੀ, ਸਾਡੇ ਸਿਰ 'ਤੇ ਮੁਖਬਰ ਬੈਠੇ। ਵਾਹ। ਰੁੱਖਾਂ ਉੱਤੋਂ ਪੰਛੀ ਉੱਡੇ, ਸਾਡੇ ਸਿਰ 'ਤੇ ਮੁਖਬਰ ਬੈਠੇ। ਵਾਹ। ਪਿਆਸੇ ਥਰ ਵਿੱਚ ਕਰਬਲ ਉਤਰੀ, ਆਹਾ, ਪਿਆਸੇ ਥਰ ਵਿੱਚ ਕਰਬਲ ਉਤਰੀ, ਸਦੀਆਂ ਦੂਰ ਪੈਗੰਬਰ ਬੈਠੇ। ਬਹੁਤ ਅੱਛੇ। ਪਿਆਸੇ ਥਰ ਵਿੱਚ ਕਰਬਲ ਉਤਰੀ, ਸਦੀਆਂ ਦੂਰ ਪੈਗੰਬਰ ਬੈਠੇ,
ਦਿਲ ਤੋਂ ਹੱਥ ਨਹੀਂ ਚੁੱਕਿਆ ਜਾਂਦਾ, ਬਹੁਤ ਅੱਛਾ, ਅੱਖਾਂ ਵਿੱਚ ਉਹ ਮੰਜ਼ਰ ਬੈਠੇ, ਕੀ ਬਾਤ, ਦਿਲ ਤੋਂ ਹੱਥ ਨਹੀਂ ਚੁੱਕਿਆ ਜਾਂਦਾ, ਅੱਖਾਂ ਵਿੱਚ ਉਹ ਮੰਜ਼ਰ ਬੈਠੇ, ਲੱਗਦਾ ਏ ਅੱਜ ਧਰਨਾ ਦੇ ਕੇ ਬਾਰੀ ਵਿੱਚ ਕਬੂਤਰ ਬੈਠੇ, ਲੱਗਦਾ ਏ ਅੱਜ ਧਰਨਾ ਦੇ ਕੇ ਬਾਰੀ ਵਿੱਚ ਕਬੂਤਰ ਬੈਠੇ, ਬਹੁਤ ਅੱਛੇ ਵਰਦੇ, ਸਾਡੀ ਮਿੱਟੀ ਕੰਮ ਤੇ ਆਈ, ਇਸ਼ੇ ਤੁਹਾਡੀ ਨਜ਼ਰ ਹੈ, ਸਾਡੀ ਮਿੱਟੀ ਕੰਮ ਤੇ ਆਈ, ਪੱਥਰਾਂ ਉੱਤੇ ਪੱਥਰ ਬੈਠੇ, ਸਾਡੀ ਮਿੱਟੀ ਕੰਮ ਤੇ ਆਈ, ਪੱਥਰਾਂ ਉੱਤੇ ਪੱਥਰ ਬੈਠੇ, ਆਪਣਾ ਘਰ ਪਰਾਇਆ ਲੱਗਿਆ, ਇੰਜ ਦੇ ਆ ਮੁਸਾਫਰ ਬੈਠੇ, ਆਪਣਾ ਘਰ ਪਰਾਇਆ ਲੱਗਿਆ, ਇੰਜ ਦੇ ਆ ਮੁਸਾਫਰ ਬੈਠੇ, ਚਿੱਟੀਆਂ ਦੋ ਗੱਲਾਂ ਪੇਂਟਿੰਗ, ਚਿੱਟੀਆਂ ਦੋ ਗੱਲਾਂ ਪੇਂਟਿੰਗ, ਸਾਹਰ ਨਿਕਲੇ ਆਜ਼ਰ ਬੈਠੇ, ਤੋਤੇ ਚਸ਼ਮਾ ਫਲ ਫੁੱਲ ਟੁੱਕੇ, ਤੋਤੇ ਚਸ਼ਮਾ ਫਲ ਫੁੱਲ ਟੁੱਕੇ, ਸ਼ਾਹਾਂ ਉੱਤੇ ਬਾਂਦਰ ਬੈਠੇ, ਵਾਹ ਵਾਹ, ਬੇਰੁਜ਼ਗਾਰੀ ਵਿੱਚ ਵੀ ਰਾਣਾ, ਬੇਰੁਜ਼ਗਾਰੀ ਵਿੱਚ ਵੀ ਰਾਣਾ, ਲੈ ਕੇ ਪਹਿਲਾ ਨੰਬਰ ਬੈਠੇ, ਵਾਹ ਜੀ ਵਾਹ, ਕਿਆ ਬਾਤ, ਕਿਆ ਬਾਤ, ਤੇ ਹੋਰ ਸੁਣਾਓ ਕਲਾਮਾਂ ਤੋਂ, ਬੜੀ ਮਿਹਰਬਾਨੀ ਨਵਾਜ਼ ਜੀ, ਤਵਰਤ ਕੀਤਾ, ਸੋਹਣਾ ਉਹਦਾ ਜੋਬਨ ਲੱਗਾ, ਸੋਹਣਾ ਉਹਦਾ ਜੋਬਨ ਲੱਗਾ, ਜਿਸਨੇ ਤੱਕਿਆ ਤਰਸਣ ਲੱਗਾ, ਓਏ ਹੋਏ ਹੋਏ, ਸੋਹਣਾ ਉਸਦਾ ਜੋਬਨ ਲੱਗਾ, ਜਿਸਨੇ ਤੱਕਿਆ ਤਰਸਣ ਲੱਗਾ, ਵਾਹ ਵਾਹ, ਚੰਗੀਆਂ ਦਿਲ ਨੂੰ ਗੰਢਾਂ ਦਿੱਤੀਆਂ, ਅੱਛਾ, ਬੱਦਲ ਧੁੱਪੇ ਬਰਸਣ ਲੱਗਾ, ਵਾਹ ਜੀ ਵਾਹ, ਕਿਆ, ਚੰਗੀਆਂ ਦਿਲ ਨੂੰ ਗੰਢਾਂ ਦਿੱਤੀਆਂ, ਬੱਦਲ ਧੁੱਪੇ ਬਰਸਣ ਲੱਗਾ, ਵਾਹ ਜੀ ਵਾਹ, ਇੱਕ ਦੋ ਘੁੱਟ ਵੀ ਕੋਈ ਗੱਲ ਸੀ, ਆਹਾ, ਇੱਕ ਦੋ ਘੁੱਟ ਵੀ ਕੋਈ ਗੱਲ ਸੀ, ਡਿੱਗਦਾ ਡਿੱਗਦਾ ਸੰਭਰਨ ਲੱਗਾ, ਵਾਹ, ਇੱਕ ਦੋ ਘੁੱਟ ਵੀ ਕੋਈ ਗੱਲ ਸੀ, ਡਿੱਗਦਾ ਡਿੱਗਦਾ ਸੰਭਰਨ ਲੱਗਾ, ਵਾਹ, ਵੇਲੇ ਸਿਰ ਭਾਂਡੇ ਭੰਨੋ, ਵੇਲੇ ਸਿਰ ਭਾਂਡੇ ਭੰਨੋ, ਵੇਲਾ ਕਿਹੜਾ ਪਰਤਣ ਲੱਗਾ, ਹਾਏ ਹਾਏ, ਵੇਲਾ ਕਿਹੜਾ ਪਰਤਣ ਲੱਗਾ, ਵਾਹ ਜੀ ਵਾਹ, ਰੇਤ ਦੀ ਚਾਦਰ ਲੈ ਕੇ ਸੁੱਤਾ, ਰੇਤ ਦੀ ਚਾਦਰ ਲੈ ਕੇ ਸੁੱਤਾ, ਹਾਂਜੀ, ਦਰਿਆ ਅੱਖੀ ਰੜਕਣ ਲੱਗਾ, ਰੇਤ ਦੀ ਚਾਦਰ ਲੈ ਕੇ ਸੁੱਤਾ, ਦਰਿਆ ਅੱਖੀ ਰੜਕਣ ਲੱਗਾ, ਲੱਗਾ, ਜਿੱਧਰ ਵੇਖੇ ਮੇਲੇ ਲੁੱਟੇ, ਹਾਂ, ਜਿੱਧਰ ਵੇਖੇ ਮੇਲੇ ਲੁੱਟੇ, ਖੁਸ਼ੀਆਂ ਦਾ ਉਹ ਦਰਪਣ ਲੱਗਾ, ਖੁਸ਼ੀਆਂ ਦਾ ਉਹ ਦਰਪਣ ਲੱਗਾ, ਕੋਈ ਗੱਲ ਨਾ ਕਰਨੀ ਆਈ, ਹਾਂਜੀ, ਕੋਈ ਗੱਲ ਨਾ ਕਰਨੀ ਆਈ, ਝੱਲਿਆਂ ਵਾਂਗੂ ਹੱਸਣ ਲੱਗਾ, ਆਹਾ, ਕੋਈ ਗੱਲ ਨਾ ਕਰਨੀ ਆਈ, ਝੱਲਿਆਂ ਵਾਂਗੂ ਹੱਸਣ ਲੱਗਾ, ਰਾਹੀਆਂ ਉੱਤੇ ਭੌਂਕਣ ਵਾਲਾ, ਹਾਂ, ਕਾਲਾ ਸ਼ੈਫਰ ਜਰਮਨ ਲੱਗਾ, ਵਾਹ ਵਾਹ, ਰਾਈਆਂ ਉੱਤੇ ਭੌਂਕਣ ਵਾਲਾ, ਕਾਲਾ ਸ਼ੈਫਰ ਜਰਮਨ, ਕਾਲਾ ਸ਼ੈਫਰ ਜਰਮਨ ਲੱਗਾ, ਚਿੱਟੀ ਚਾਦਰ ਕਾਲੀ ਹੋਈ, ਰਾਣਾ ਸ਼ਾਮੀ ਚਾਨਣ ਲੱਗਾ, ਚਿੱਟੀ ਚਾਦਰ ਕਾਲੀ ਹੋਈ, ਰਾਣਾ ਸ਼ਾਮੀ ਚਾਨਣ ਲੱਗਾ, ਰੇਤ ਦੀ ਚਾਦਰ ਲੈ ਕੇ ਸੁੱਤਾ, ਬਹੁਤ, ਦਰਿਆ ਅੱਖੀ ਰੜਕਣ ਲੱਗਾ, ਬਹੁਤ ਸ਼ੁਕਰੀਆ ਰਾਣਾ ਸਾਹਿਬ, ਕਿਆ ਬਾਤ ਹੈ, ਬਹੁਤ ਸ਼ੁਕਰੀਆ, ਖੂਬਸੂਰਤ ਸ਼ੇਰ ਤੁਸੀਂ ਸਾਨੂੰ ਸੁਣਾਏ, ਔਰ ਰਾਣਾ ਸਾਹਿਬ ਨਾਲ ਅਸੀਂ ਉਹਨਾਂ ਦੀ ਜ਼ਿੰਦਗੀ ਦੇ ਹਵਾਲੇ ਨਾਲ ਵੀ ਗੱਲਾਂ ਬਾਤਾਂ ਕੀਤੀਆਂ, ਔਰ ਜਿਵੇਂ ਰਾਣਾ ਸਾਹਿਬ ਨੇ ਸਾਨੂੰ ਦੱਸਿਆ ਕਿ ਅੱਗੋਂ ਤੁਹਾਡੇ ਬੇਟੇ ਵੀ ਸ਼ਾਇਰੀ ਕਰ ਰਹੇ ਨੇ ਕਿ ਨਹੀਂ ਜੀ, ਉਹਨਾਂ 'ਚ ਇਹ ਨਹੀਂ ਆਇਆ, ਮੇਰਾ ਬੇਟਾ ਜਿਹੜਾ ਨਾ ਜੀ, ਹਾਂਜੀ, ਅਤੇ ਉਹਨੂੰ ਸ਼ੇਰੀ ਜ਼ੌਕ ਤਾਂ ਬਹੁਤ ਹੈ, ਕਿਤਾਬਾਂ ਵੀ ਬੜੀਆਂ ਸੰਭਾਲ ਕੇ ਰੱਖਦਾ, ਅਤੇ ਸ਼ਾਇਰਾਂ ਦੀ ਇੱਜ਼ਤ ਵੀ ਬੜੀ ਕਰਦਾ, ਹਾਂਜੀ, ਅਤੇ ਅੱਲਾ ਖੈਰ ਰੱਖੇ, ਕੋਈ ਪਤਾ ਨਹੀਂ ਕਿਸੇ ਵੇਲੇ ਵੀ ਅੰਦਰੋਂ ਚਸ਼ਮਾ ਫੁੱਟ ਪੈਂਦਾ, ਪਹਾੜਾਂ 'ਚ ਵੀ ਫੁੱਟ ਪੈਂਦਾ, ਬੇਟੀਆਂ 'ਚ ਵੀ ਕੋਈ ਬੇਟੀ, ਬੇਟੀਆਂ ਮਾਸ਼ਾ ਛੇ ਨੇ ਅੱਛੀਆਂ ਯੂਨੀਵਰਸਿਟੀ ਅੱਛੀ ਤਾਲੀਮ ਯਾਫਤਾ ਹੋ ਕੇ ਚਲੀਆਂ ਗਈਆਂ ਨੇ, ਇੰਗਲਿਸ਼ ਇੱਕ ਇੰਗਲਿਸ਼ ਦੀ ਸ਼ਾਇਰੀ ਕਰਦੀ ਹੈ, ਜਿਹੜੀ ਇੰਗਲਿਸ਼ ਦੀ ਸ਼ਾਇਰੀ ਕਰਦੀ ਹੈ, ਠੀਕ ਹੈ, ਰਾਣਾ ਸਾਹਿਬ ਨਾਲ ਜੀ ਗੱਲਾਂ ਬਾਤਾਂ ਹੋਈਆਂ, ਛੋਟਾ ਲੜਕਾ ਜਿਹੜਾ ਮੇਰਾ ਜਿਹੜਾ ਉਹਨੇ ਹਿਊਮਨ ਰਿਸੋਰਸਿਸ ਦੇ ਵਿੱਚ ਕੀਤਾ, ਅੱਛਾ, ਉਸ ਤੋਂ ਬਾਅਦ ਲਾਭ ਵੀ ਕਰ ਲਿਆ, ਅੱਜ ਕੱਲ੍ਹ ਉਹ ਸਿਡਨੀ ਹੈ, ਆਪਣੀ ਤਾਲੀਮ ਮੁਕੰਮਲ ਕਰਨ ਛੋਟਾ ਬੇਟਾ ਲਿਖਿਆ ਹੋਇਆ, ਬਿਲਕੁਲ ਸਹੀ, ਬਸ ਇਹ ਝੋਰੀ ਨੇ ਮੇਰਾ ਸਾਥ, ਤੇ ਯਾ ਲਫਜ਼ ਨੇ, ਤੁਹਾਡੀ ਬੜੀ ਮੁਹੱਬਤ ਹੈ, ਤੁਸੀਂ ਮੇਰੀ ਇਤਮਾਦ ਦਾ ਜ਼ਿੰਦਗੀ ਦਾ, ਸਲਾਮਤ ਰਹੋ ਤੁਸੀਂ, ਔਰ ਹੀ ਬਟ ਸਾਡੇ ਲਈ ਵੀ ਜੀ ਬੜੀ ਖੁਸ਼ੀ ਦੀ ਗੱਲ ਹੈ ਕਿ ਰਾਣਾ ਸਾਹਿਬ ਨੇ ਟਾਈਮ ਦਿੱਤਾ, ਔਰ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਸ਼ਾਇਰੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਨੇ ਪਏ ਹਾਂ, ਇਹ ਮੌਸੀਕੀ ਦੇ ਜ਼ਰੀਏ ਵੀ, ਔਰ ਉਹਨਾਂ ਦੇ ਕਲਾਮੇ ਸ਼ਾਇਰ ਬਾ ਜ਼ੁਬਾਨੇ ਸ਼ਾਇਰ ਵੀ ਤੁਸੀਂ ਸੁਣ ਰਹੇ ਹੋ, ਔਰ ਇਹਦੇ ਨਾਲ ਅਸੀਂ ਇਜਾਜ਼ਤ ਲਾਂਗੇ, ਕਿਉਂ ਜੇ ਪ੍ਰੋਗਰਾਮ ਦੇ ਆਖਰ ਦੇ ਉੱਤੇ ਨੂਰ ਅਫਸ਼ਾਂ ਕੋਲੋਂ ਅਸੀਂ ਇੱਕ ਹੋਰ ਗਜ਼ਲ ਸੁਣਾਂਗੇ ਜਿਹੜੀ ਅਹਿਸਾਨ ਰਾਣਾ ਸਾਹਿਬ ਦੀ ਲਿਖੀ ਹੋਈ ਹੈ, ਔਰ ਆਸਫ ਜਵੇਦ ਮਹਿੰਦੀ ਸਾਹਿਬ ਦੀ ਕੰਪੋਜ਼ ਕੀਤੀ ਹੋਈ ਹੈ, ਔਰ ਨੂਰ ਅਫਸ਼ਾਂ ਨੇ ਗਾਈ ਹੈ, ਔਰ ਤੁਹਾਡੇ ਕੋਲੋਂ ਅਸੀਂ ਇੱਥੋਂ ਇਸ ਮਾਈਕ ਤੋਂ ਔਰ ਇਸ ਫਰੇਮ ਤੋਂ ਇਜਾਜ਼ਤ ਲੈਂਦੇ ਹਾਂ, ਜਿਉਂਦੇ ਵਾਸਤੇ ਰਹੋ, ਕਿਸੇ ਹੋਰ ਪ੍ਰੋਗਰਾਮ ਨਾਲ ਕਿਸੇ ਹੋਰ ਮਹਿਮਾਨ ਨਾਲ ਪਿਲਾਕ ਲੋਕ ਸਟੂਡੀਓ ਤੋਂ ਫਿਰ ਹਾਜ਼ਰ ਹੋਵਾਂਗੇ, ਜਿਉਂਦੇ ਵਾਸਤੇ ਰਹੋ, ਰੱਬ ਰੱਖਾ ਅਤੇ ਅੱਲਾ ਬਿੱਲੀ ਜੀ। ਤੇਰੇ
अपनी मिट्टी गो नहीं सकदा, अथरू रो नहीं सकदा, अथरू रो नहीं सकदा, अपनी मिट्टी गो नहीं सकदा, अथरू रो नहीं सकदा। अपनी मिट्टी गो नहीं सकदा, अथरू